वाहे गुरु हे गुरु वाहे गुरु वाहे गुरु हे वाहे गुरु वाहे गुरु गुरु वाहे गुरु वाहे गुरु वाहेगुरु जी का खालसा परम सत्कार योग साहिब जी आप जिन्हों यूनिवर्सिटी के विद्यार्थियों ने बड़ा सुरीला कीर्तन सरवण कराया कुछ समा श्री गुरु ग्रंथ साहिब की मर्यादा अनुसार राग सहत बाणी गुरु ग्रंथ साहिब विच 31 मुख राग ने 31 उहदे प्रकार ने जिवें सोहले बाणी विच गौड़ी दीपकी गौड़ी पूर्वी इसे तरह एक राग गौड़ी बैरागी जिहड़ा आप जी सरवण करोगे ये राग धन गुरु ग्रंथ साहिब जी दा ते इस समय दा राग है बड़े प्यार नाल शब्द सरवण किया आपने बहुत बार मैं बंजारन राम की गुरु ग्रंथ साहिब विच गौड़ी बैरागन दे सिरलेख हेठ यह राग अंकित है इस तो बाद राग गौड़ी माला अते एक पुरातन बंदश आप जी सरवण चाल विच सरवण करोगे प्यार नाल ये सारे जवद्दी टकसाल के विद्यार्थी ने बड़े सुरीले ने सारे हुक्म होया सी दास नूं वी नाल गाण दा गाणगे सारे विद्यार्थी दास सहयोगी रूप विच नाल है सो बड़े प्यार नाल आप जी ने सरवण करना जी वाहे गुरु वाहे वाहे
जाओ किल
अंब बसा सहज शब्द विचार सहज शब्द विचार मिलो
नागिन हो राग बिलावल मंगल मान सुख समान राम मेरा हर प्रभु से जया
से जराया हाज तब हाज सुहाग Yeah.
प्रीतम के देश के बातन से जाइए कैसे बातन से जाइए प्रीतम पथिक ते मार्ग
सजाइए कैसे बात सजाइए सजाइए कैसे बात
सजाई
साल इन्हां दा सन्मान किया गया बाबा निहाल सिंह जी तरना दल हुण तुहानूं बाबा निहाल सिंह जी 10 कु मिंट जो गुरबाणी कीर्तन गुरमत विचारां नाल गुरमत विचारां तुहाडे नाल सांझियां करनगे जी जोगल चरणन मम बंदना तार पर तार कर माथ नमस्कार गुरुदेव को सतनाम जिस मंत्र सुनाया भव जल विचों कढ़ के मुक्त पदार्थ माहे समाया सतगुरु जी दी साजी नवाजी परम सत्कार योग गुरु खालसा साध संगत जी अमृत के दाते सरबंस दानी पंथ दे बाली बादशाह दरवेश सतगुरु कलगीधर पिता जी दी बख्शिश कीती होए गुरु फतेह दास वालों हाथ जोड़ के सीस निवा के निम्रता सहत बुलाई प्रवान होवे जी वाहिगुरु जी का खालसा वाहिगुरु जी की फतेह परम सत्कार योग गुरु खालसा साध संगत जी आज बहुत ही खुशियां भरिया समा है सोभनीक समा है बहुत कीमती समा है साहिब सतगुरु श्री गुरु ग्रंथ साहिब महाराज जी की पावन पवित्र हजूरी अंदर श्री गुरु नानक देव यूनिवर्सिटी दे समूह स्टाफ वालों वाइस चांसलर साहब वालों विद्यार्थियों सिख्यार्थियों वालों मिल के 26वां स्थापना दिवस सतगुरु जी के चरणों में बैठ के मनाया जा रहा है सतगुरु सच्चे पातशाह जी दियां शुभ असीसां बख्शिशां प्राप्त करन वास्ते सतगुरां दे चरणां विच हाजर होए हां परम सत्कार योग साध संगत जी शहीदां दे सिर ताज शांति दे पुंज बाणी के बोहे सतगुरु जी ने वचन कीते हन ज्ञान ध्यान किश कर्म न जाना सार न जाना तेरी सब ते वड्डा सतगुरु नानक जिन कल राखी मेरी जिन्ने भी पीर पैगंबर अवतार महापुरश वाहिगुरु जी दे भेजे हुए संसार ते आए सारे ही सत्कार योग हन पूजनीक हन पर सतगुरां ने बचन क्यों कहे सब ते वड्डा सतगुरु नानक साध संगत जी सतगुरु नानक देव महाराज जी इस करके सब तो वड्डे हन इको एक ऐसा दर है ऐसा घर है जिथे सब नू इको जिहा ही सत्कार मिलता है एको जिहा ही प्रसाद मिलता है
एको जिहा ही उपदेश मिलता है। दूसरे धर्मां दे जिन्ने भी अस्थान हन, सारे सत्कार योग अस्थान हन, पूजन योग हन, पर वो जो उन्हां दे धार्मिक अस्थान हन, उन्हां दे अंदर प्रवेश करन तो पहला पूछा जाता है तुहाडा धर्म की है, तुहाडी जात की है। एको एक ऐसा सतगुरु जी का दर ते घर है जिहदे बारे सतगुरां ने वचन किए हैं, कबीर जेह दर आवत जाते हो हटकै नाही कोए, सो दर कैसा छोड़ी है जो दर ऐसा होए, गज के आखो सतनाम श्री वाहे। एक असी हर रोज वचन सतगुरु जी का पढ़ते हाँ, हरेक गुरसिख दिन में दो बारी तो अरदास करता है, एक बारी अमृत वेले का नितनेम करके, एक बारी बरात चढ़न सौण तो पहला सोदर संध्या शाम का नितनेम करके। कई गुरसिख पांच बारी भी अरदास करते हैं, लंगर की अरदास, कोई कार्ज करना होवे अरदास, किते जाना होवे अरदास, हरेक अरदास के अंत में एक शब्द असी हर रोज उच्चारण करते हाँ, वो की है गुरु नानक नाम चढ़दी कला, तेरे भाणे सरबत दा भला। इन्हां शब्दां दे अंदर चार तत् ते सत वस्तुआं गुरु का सिख सतगुरु सच्चे पातशाह जी दे चरणां विचों हर रोज मंगदा है। हे सतगुरु, हे परिपूर्ण अकाल पुरख अंतरजामी वाहिगुरु, सानू नाम बख्शो। जे सिख दे शरीर ते गुरु की रहत होवे ते अंतरात्मा विच नाम होवे, गुरु की बाणी दा नितनेम होवे, वे ही गुरसिख दा गुरसिखी जीवन संपूर्ण हुंदा है। जिस गुरसिख माई भाई, जिस बच्चे बच्ची दी अंतरात्मा विच वाहिगुरु जी दा पवित्र नाम है, गुरु की बाणी दा नितनेम है, उहदी सुरत ही चढ़दी कला विच रह सकदी है। उदां अरसरां नाल कही जाइए चढ़दी कला जी, चढ़दी कला विच रहो, यह वखरी गल है, पर पता उदों लगदा जदों कोई परचा पैंदा, पेपर पैंदा, फिर पता लगदा सुरत चढ़दी कला विच है जां नहीं, रहिंदी है जां नहीं। जे अंदर नाम होवे, सिमरन दा अभ्यास होवे, गुरु की बाणी दा नितनेम होवे, फिर ही सुरत चढ़दी कला विच रह सकदी है। जिहड़ा गुरसिख नाम सिमरन दे अभ्यास द्वारा सतगुरु जी की बख्शिश द्वारा जिहदी सुरत चढ़दी कला विच हो गई होवे, ओहो ही गुरु का सिख सारियां दा, ओहो ही गुरु का सिख भाणे विच रह सकदा है। नहीं तो भाणे विच रहना, भाणा मनणो, भाणा मनणा चाहीदा, कहना सौखा, जदों कोई समा आवे फिर कोई कोई भाणा मनदा, वह मनदा जिहदे अंदर नाम होवे, जिहदी सुरत चढ़दी कला विच होवे, ओहो ही गुरसिख अरदास करदा है। आपे हर एक रंग है, आपे बहुरंगी, ਜੋਤ ਸੁਭਾਵੈ ਨਾਨਕਾ ਸਾਈ ਗੱਲ ਚੰਗੀ। ਅਤੇ ਜਿਹੜਾ ਗੁਰਸਿੱਖ ਪਾਣੀ ਵਿੱਚ ਰਹਿੰਦਾ ਹੈ ਉਹ ਹੀ ਸਾਰਿਆਂ ਦਾ ਭਲਾ ਮੰਗ ਸਕਦਾ ਹੈ। ਤਿੰਨ ਵਸਤੂਆਂ ਕਿਸੇ ਕੀਮਤ ਨਾਲ ਖਰੀਦੀਆਂ ਨਹੀਂ ਜਾ ਸਕਦੀਆਂ, ਇਹ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਜੀ ਦੀ ਸਾਨੂੰ ਮਹਾਨ ਦੇਣ ਹੈ। ਸਭ ਤੋਂ ਪਹਿਲਾਂ ਹੈ ਸਿਹਤ। ਸਿਹਤ ਕੋਈ ਧਨ ਨਾਲ, ਦੌਲਤ ਨਾਲ, ਪੈਸਿਆਂ ਨਾਲ ਨਹੀਂ ਖਰੀਦ ਸਕਦਾ। ਜੇ ਖਰੀਦੀ ਜਾ ਸਕਦੀ ਹੋਵੇ ਤਾਂ ਬੜੇ ਬੜੇ ਅਮੀਰ ਧਨ ਪਾਤਰੀ, ਉਹ ਕਦੀ ਉਹਨਾਂ ਨੂੰ ਕੋਈ ਰੋਗ ਹੀ ਨਾ ਲੱਗੇ। ਇਹ ਵਾਹਿਗੁਰੂ ਜੀ ਦੀ ਮਹਾਨ ਦੇਣ ਹੈ ਜੋ ਸਿਹਤ ਹੈ। ਦੂਸਰਾ ਹੈ ਸਤਿਕਾਰ। ਇਹ ਵੀ ਕੋਈ ਧਨ ਦੌਲਤ ਨਾਲ, ਮਾਇਆ ਨਾਲ ਨਹੀਂ ਖਰੀਦ ਸਕਦਾ। ਸਤਿਕਾਰ ਵਾਹਿਗੁਰੂ ਜੀ ਦੀ ਮਹਾਨ ਦੇਣ ਹੈ, ਰਿਸਪੈਕਟ। ਧਨ ਦੌਲਤ ਤਾਂ ਉੱਦਾਂ ਦੇ ਬੰਦਿਆਂ ਕੋਲ ਵੀ ਬਹੁਤ ਹੁੰਦਾ ਜਿਹਨਾਂ ਦੀ ਸਮਾਜ ਵਿੱਚ ਕੋਈ ਕੀਮਤ ਨਹੀਂ ਹੁੰਦੀ, ਕੋਈ ਸਤਿਕਾਰ ਨਹੀਂ ਹੁੰਦਾ, ਕੋਈ ਇੱਜ਼ਤ ਨਹੀਂ ਹੁੰਦੀ। ਤੀਸਰਾ ਹੈ ਬਰਕਤਾਂ। ਜੋ ਅਸੀਂ ਕਿਰਤ ਵਿਰਤ ਕਰਦੇ ਹਾਂ ਉਹਦੇ ਵਿੱਚ ਜੋ ਬਰਕਤਾਂ ਵਾਹਿਗੁਰੂ ਜੀ ਪਾਉਂਦੇ ਹਨ,
ਇਹ ਵੀ ਵਾਹਿਗੁਰੂ ਜੀ ਦੀ ਦੇਣ ਹੈ। ਉਦਮ ਕਰਨਾ, ਯਤਨ ਕਰਨਾ ਇਹ ਸਾਡੀ ਡਿਊਟੀ ਹੈ, ਪਰ ਉਹਨੂੰ ਫੁੱਲ ਲੱਗਣੇ, ਫਲ ਲੱਗਣੇ ਇਹ ਵਾਹਿਗੁਰੂ ਜੀ ਨੇ ਆਪਣੇ ਹੱਥ ਵਿੱਚ ਰੱਖੇ ਹੋਏ ਹਨ। ਜਿਹੜੇ ਨਸ਼ੇ ਹਨ, ਕੋਈ ਕਿਸੇ ਪ੍ਰਕਾਰ ਦਾ ਵੀ ਨਸ਼ਾ ਸਭ ਤੋਂ ਪਹਿਲਾਂ ਸਿਹਤ ਦਾ ਸਤਿਆਨਾਸ਼ ਕਰਦਾ ਹੈ, ਸਿਹਤ ਖਰਾਬ ਕਰਦਾ। ਭਾਵੇਂ ਨਸ਼ਾ ਪੀਣ ਅਤੇ ਖਾਣ ਵਾਲੇ ਨੂੰ ਇਹ ਮਲੂਮ ਹੁੰਦਾ ਹੋਵੇ ਮੈਂ ਨਸ਼ਾ ਖਾ ਰਿਹਾ ਹਾਂ, ਪੀ ਰਿਹਾ ਹਾਂ, ਪਰ ਪਤਾ ਉਦੋਂ ਲੱਗਦਾ ਜਦੋਂ ਸਾਡੇ ਜੀਵਨ ਨੂੰ ਇਹ ਨਸ਼ੇ ਖਾ ਜਾਂਦੇ ਹਨ, ਪੀ ਜਾਂਦੇ ਹਨ। ਜਦੋਂ ਡਾਕਟਰ ਸਾਹਿਬ ਦੇ ਕੋਲ ਜਾਂਦੇ ਹਾਂ, ਉਹ ਚੈੱਕਅਪ ਕਰਕੇ ਦੱਸਦੇ ਹਨ ਕਿ ਹੁਣ ਤਾਂ ਸਮਾਂ ਲੰਘ ਚੁੱਕਾ, ਕੁਝ ਹੋ ਨਹੀਂ ਸਕਦਾ, ਸਰੀਰ ਦਾ ਸਾਰਾ ਸਿਸਟਮ ਖਰਾਬ ਹੋ ਚੁੱਕਾ ਹੈ। ਫਿਰ ਇੱਕ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਸਾਡੇ ਹੱਥ ਵਿੱਚ ਸਾਡੇ ਪੱਲੇ ਰਹਿ ਜਾਂਦਾ। ਦੂਸਰਾ ਹੈ ਸਤਿਕਾਰ, ਇਹ ਨਸ਼ੇ ਸਤਿਕਾਰ ਵੀ ਸਮਾਪਤ ਕਰ ਦਿੰਦੇ ਹਨ। ਤੀਸਰਾ ਹੈ ਬਰਕਤਾਂ, ਉਹ ਵੀ ਉੱਡ ਪੁੱਡ ਜਾਂਦੀਆਂ ਹਨ। ਇਸ ਕਰਕੇ ਹੋਣਹਾਰ ਬੱਚੇ, ਬੱਚੀਆਂ, ਸਿੱਖਿਆਰਥੀ, ਵਿਦਿਆਰਥੀ ਉੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਤੁਸੀਂ ਆਏ ਹੋ। ਬਹੁਤ ਕੀਮਤੀ ਸਮਾਂ ਹੈ ਬੇਟੇ, ਜੀਵਨ ਜ਼ਿੰਦਗੀ ਦਾ ਯੋਵਨ ਬਾਲਕ ਅਵਸਥਾ ਜਿਹੜੀ ਹੈ ਉਹ ਤਾਂ ਅਣਜਾਣਪਣੇ ਵਿੱਚ ਬਤੀਤ ਹੋ ਜਾਂਦੀ ਹੈ। ਬਿਰਧ ਅਵਸਥਾ ਜਿਹੜੀ ਹੈ ਉਹ ਰੋਗਾਂ ਦਾ ਘਰ ਹੈ। ਯੋਵਨ ਜੋ ਵੀ ਤੁਸੀਂ ਬਣਨਾ ਚਾਹੋ ਆਪਣੀ ਇਸ ਲਾਈਫ ਵਿੱਚ, ਇਸ ਜੀਵਨ ਵਿੱਚ, ਇਸ ਜੀਵਨ ਜ਼ਿੰਦਗੀ ਦੇ ਹਿੱਸੇ ਵਿੱਚ ਬਣ ਸਕਦੇ ਹੋ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਤੁਸੀਂ ਉੱਚ ਡਿਗਰੀਆਂ ਪ੍ਰਾਪਤ ਕਰਕੇ ਆਪਣੇ ਮਾਤਾ ਪਿਤਾ ਦਾ ਨਾਂ, ਆਪਣੀ ਕੌਮ ਦਾ ਨਾਂ, ਗੁਰੂ ਕੀ ਸਿੱਖੀ ਦਾ ਨਾਂ ਸਾਰੇ ਸੰਸਾਰ ਵਿੱਚ ਰੋਸ਼ਨ ਕਰੋ। ਇਹ ਅਰਦਾਸ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਣਾਂ ਵਿੱਚ। ਸਾਰੇ ਪ੍ਰਬੰਧਕ ਵੀਰ, ਨੌਜਵਾਨ ਬੱਚੇ, ਬੱਚੀਆਂ ਅਤੇ ਸਾਰਾ ਸਟਾਫ, ਵਾਈਸ ਚਾਂਸਲਰ ਸਾਹਿਬ, ਸਾਰੇ ਵਧਾਈ ਦੇ ਪਾਤਰ ਹੋ ਜਿਹੜਾ ਇਹ ਮਹਾਨ ਉੱਦਮ ਕਰਕੇ ਗੁਰਮਤਿ ਸਮਾਗਮ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਰਾ ਰਹੇ ਹੋ। ਇਸ ਖੁਸ਼ੀਆਂ ਭਰੇ ਸਮੇਂ 'ਤੇ ਦਾਸ ਵੱਲੋਂ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਮੇਲਾ ਜਥੇਬੰਦੀ ਵੱਲੋਂ ਸਾਰੇ ਮਹਾਂਪੁਰਸ਼ਾਂ ਨੂੰ, ਸਾਰੀ ਸੰਗਤ ਨੂੰ, ਸਾਰੇ ਸਟਾਫ ਨੂੰ ਅਤੇ ਸਾਰੇ ਹੀ ਬੱਚੇ ਬੱਚੀਆਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਲ ਸਿੰਘ ਜੀ, ਪੰਥ ਅਕਾਲੀ, ਤਰਨਾ ਦਲ ਹਰੀਆਂ ਵੇਲਾਂ ਵਾਲੇ, ਜਿਨ੍ਹਾਂ ਨੇ ਤੁਹਾਨੂੰ ਗੁਰਮਤ ਵਿਚਾਰਾਂ ਸਾਂਝੀਆਂ ਕੀਤੀਆਂ, ਅਤੇ ਬਾਬਾ ਜੀ ਨੂੰ ਬੇਨਤੀ ਹੈ ਕਿ ਬਾਬਾ ਜੀ ਇੱਥੇ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰਨ। ਅਤੇ ਪ੍ਰੋਫੈਸਰ ਸੁਰਜੀਤ ਸਿੰਘ ਜੀ ਅਤੇ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਵੀ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰੋ ਜੀ, ਬਾਬਾ ਜੀ ਨੂੰ ਸਨਮਾਨਿਤ ਕਰਨਾ। ਬਾਬਾ ਨਿਹਾਲ ਸਿੰਘ ਜੀ ਦੇ ਸਾਥੀਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ। ਆਪ ਜੀ ਨੂੰ ਬਹੁਤ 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 ਜੋ ਧੰਨਵਾਦੀ ਹਾਂ ਜੋ ਆਪ ਜੀ ਨੇ ਇੱਥੇ ਆ ਕੇ ਸਾਨੂੰ ਗੁਰਮਤਿ ਵਿਚਾਰਾਂ ਸਾਂਝੀਆਂ ਕੀਤੀਆਂ। ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਕੀ ਫਤਿਹ। ਸੋ ਹੁਣ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਜੀ ਤੁਹਾਡੇ ਸਾਹਮਣੇ ਕੁਝ ਗੁਰਮਤਿ ਵਿਚਾਰਾਂ ਵਿਚਾਰਾਂ ਸਾਂਝੀਆਂ ਕਰਨਗੇ ਜੀ। ਪੁਰਾਤਨ ਸਾਖੀਆਂ ਤੁਹਾਡੇ ਨਾਲ ਕੁਝ ਸਾਂਝੀਆਂ ਕਰਨਗੇ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਜੀ। ਵਾਹ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬੇਅੰਤ ਸ਼ੁਕਰਗੁਜ਼ਾਰ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿਦਿਆਰਥੀਆਂ ਦਾ, ਹਰ ਸਾਲ ਬਹੁਤ ਪ੍ਰੇਮ ਨਾਲ ਯਾਦ ਕਰਦੇ ਹਨ। ਕਦੀ ਕਦਾਈ
ਮੈਨੂੰ ਫੁਰਸਤ ਨਾ ਹੋਏ ਕਿਸੇ ਹੋਰ ਕੰਮ 'ਚ ਰੁੱਝਿਆ ਹੋਵਾਂ ਖਿਮਾ ਮੰਗ ਲੈਂਦਾ ਹਾਂ, ਪਰੰਤੂ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਇਹਨਾਂ ਦੇ ਮਨ 'ਚ ਮੇਰੇ ਪ੍ਰਤੀ ਪ੍ਰੇਮ ਅਤੇ ਸਤਿਕਾਰ ਮੌਜੂਦ ਹੈ। ਦੂਸਰੀ ਬੇਨਤੀ ਇਹ ਕਰਨੀ ਹੈ ਕਿ ਕੁਛ ਗੱਲਾਂ ਕਰਾਂਗੇ ਆਪਾਂ ਅੱਜ ਮਹਾਰਾਜ ਦੀਆਂ ਸਾਖੀਆਂ ਬਾਬਤ, ਅਤੇ ਇਹ ਸਾਰੀਆਂ ਗੱਲਾਂ ਬਾਤਾਂ ਵਿਦਿਆਰਥੀਆਂ ਨਾਲ ਕਰਨੀਆਂ ਨੇ, ਕਿਉਂਕਿ ਇੱਥੇ ਮਹਾਂਪੁਰਖ ਮੌਜੂਦ ਹਨ, ਪ੍ਰੋਫੈਸਰ ਸਾਹਿਬਾਨ ਮੌਜੂਦ ਹਨ, ਬਾਬਾ ਨਿਹਾਲ ਸਿੰਘ ਜੀ ਬੇਅੰਤ ਵੱਡੇ ਗੁਣੀ ਹਨ, ਵਿਦਵਾਨ ਹਨ, ਉਹਨਾਂ ਨੂੰ ਇਹਨਾਂ ਗੱਲਾਂ ਦੀ ਪਹਿਲੋਂ ਹੀ ਜਾਣਕਾਰੀ ਹੈ। ਲੇਕਿਨ ਇਹ ਹੈ ਕਿ ਜਨਮ ਸਾਖੀ 500 ਸਾਲ ਪੁਰਾਣੀ ਹੋਣ ਦੇ ਬਾਵਜੂਦ ਅਸੀਂ ਜਦੋਂ ਉਹਦਾ ਪਾਠ ਅੱਜ ਕਰਾਂਗੇ ਸਾਨੂੰ ਉਹਦੇ 'ਚੋਂ ਨਵੇਂ ਮਾਇਨੇ ਮਿਲਣਗੇ। ਇਹ ਤਜਰਬਾ ਮੈਂ ਜਨਮ ਸਾਖੀਆਂ ਦਾ ਪਾਠ ਕਰਨ ਤੋਂ ਬਾਅਦ ਹਾਸਲ ਕੀਤਾ। ਸਭ ਤੋਂ ਪਹਿਲੀ ਜਾਣਕਾਰੀ ਵਿਦਿਆਰਥੀਆਂ ਵਾਸਤੇ ਇਹ ਹੈ ਜੀ ਕਿ ਸੰਸਾਰ ਦਾ ਕੋਈ ਧਰਮ ਇਹੋ ਜਿਹਾ ਨਹੀਂ ਹੈ ਜਿਹਦੇ 'ਚ ਜਨਮ ਸਾਖੀ ਪਰੰਪਰਾ ਨਾ ਹੋਵੇ। ਕੀਰਤਨ ਦੀ ਪਰੰਪਰਾ ਨਹੀਂ ਹੈ ਕਈ ਧਰਮਾਂ 'ਚ, ਇਸਲਾਮ 'ਚ ਬਿਲਕੁਲ ਨਹੀਂ ਹੈ, ਜੈਨ ਮਤ 'ਚ ਪਿਛਲਿਆਂ ਸਮਿਆਂ 'ਚ ਨਹੀਂ ਹੁੰਦੀ ਸੀ, ਹੁਣ ਸ਼ੁਰੂ ਹੋ ਗਈ ਹੋਈ ਹੈ। ਲੇਕਿਨ ਜਨਮ ਸਾਖੀ ਤੋਂ ਬਗੈਰ ਕੋਈ ਧਰਮ ਨਹੀਂ ਚੱਲਦਾ, ਅਤੇ ਜਨਮ ਸਾਖੀ ਹੈ ਜਿਹੜੀ ਉਹ ਚਮਤਕਾਰ ਤੋਂ ਮੁਕਤ ਨਹੀਂ ਹੁੰਦੀ। ਜਨਮ ਸਾਖੀ ਦੇ ਵਿੱਚ ਚਮਤਕਾਰ ਯਕੀਨਨ ਹੁੰਦਾ। ਸਾਰੇ ਪੈਗੰਬਰਾਂ ਦੇ ਨਾਲ ਵੱਖ ਵੱਖ ਕਿਸਮ ਦੇ ਚਮਤਕਾਰ ਜੁੜੇ ਹੋਏ ਨੇ ਕਿ ਉਹ ਕਿਸ ਕਿਸ ਸਮੇਂ ਕਿਵੇਂ ਕਿਵੇਂ ਦਾ ਵਿਹਾਰ ਕਰਦੇ ਰਹੇ। ਦੂਸਰੀ ਗੱਲ ਇਹ ਕਿ ਆਪਾਂ ਆਮ ਸੁਣਦੇ ਆਏ ਹਾਂ ਕਿ ਸ਼ਾਇਰੀ ਜਜ਼ਬਾਤੀ ਹੁੰਦੀ ਹੈ ਅਤੇ ਵਾਰਤਕ ਹੈ ਜਿਹੜੀ ਉਹ ਬੌਧਿਕ ਹੁੰਦੀ ਹੈ, ਦਲੀਲ ਹੁੰਦੀ ਹੈ, ਕਵਿਤਾ 'ਚ ਦਲੀਲ ਨਹੀਂ ਹੁੰਦੀ। ਇਸੇ ਕਰਕੇ ਵਿਦਵਾਨ ਗੁਰਬਾਣੀ ਨੂੰ ਸ਼ਾਇਰੀ ਮੰਨ ਕੇ ਇਹ ਦੱਸਦੇ ਰਹੇ ਕਿ ਇਹਦੇ 'ਚ ਜਜ਼ਬਾ ਹੈ। ਕਿਰਪਾ ਕਰਕੇ ਸਾਹਿਤ ਤੋਂ ਮੁਕਤ ਹੋ ਕੇ ਗੁਰਬਾਣੀ ਦਾ ਪਾਠ ਇੱਕ ਮੁਰੀਦ ਵਾਂਗੂ ਕਰੋ। ਤੁਹਾਨੂੰ ਗੁਰਬਾਣੀ ਵਿੱਚੋਂ ਥਾਂ ਥਾਂ 'ਤੇ ਬੌਧਿਕ ਤਰਕ, ਰੀਜ਼ਨ, ਫਲਸਫਾ ਮਿਲੇਗਾ। ਮਸਲਨ ਜੇ ਮੁਹਾਕਾ ਕਰਮ ਹੋਏ, ਕਰਮ ਹੋਏ ਪਿਤਰੀ ਦੇ, ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ, ਸ਼ਰਾਧ ਦੀ ਪਰੰਪਰਾ ਦਾ ਨਿਖੇਧ ਕਰਦੇ ਹੋਏ ਗੁਰੂ ਨਾਨਕ ਦੇਵ ਜੀ ਸਮਝਾਉਂਦੇ ਨੇ ਆਪਾਂ ਨੂੰ ਕਿ ਤੁਹਾਨੂੰ ਇਹ ਦੱਸਿਆ ਗਿਆ ਹੈ ਕਿ ਬ੍ਰਾਹਮਣ ਨੂੰ ਜੋ ਕੁਛ ਦਿਓਗੇ ਦਾਨ 'ਚ ਉਹ ਤੁਹਾਡੇ ਬਜ਼ੁਰਗਾਂ ਕੋਲ ਪਹੁੰਚ ਜਾਏਗਾ। ਹੋਂ ਤੁਸੀਂ ਬੁਨਿਆਦੀ ਤੌਰ 'ਤੇ ਚੋਰ, ਚੋਰੀ ਦੀਆਂ ਵਸਤੂਆਂ ਤੁਸੀਂ ਬ੍ਰਾਹਮਣ ਨੂੰ ਦੇ ਦਿੰਦੇ ਹੋ, ਉਦਾਹਰਣ ਦਿੰਦੇ ਨੇ ਉਹ ਵੀ ਇੱਕ ਗੜਵੀ ਚੋਰੀ ਕਰ ਲਈ ਤੁਸੀਂ ਗੁਆਂਢੀ ਦੀ, ਘਰ 'ਚ ਰੱਖ ਨਹੀਂ ਸਕਦੇ ਤੁਸੀਂ ਕਿਉਂਕਿ ਫੜੇ ਜਾਓਗੇ, ਬ੍ਰਾਹਮਣ ਨੂੰ ਦੇ ਆਏ। ਹੁਣ ਬ੍ਰਾਹਮਣ ਨੂੰ ਦਿੱਤੀ ਹੋਈ ਗੜਵੀ ਹੈ ਜਿਹੜੀ ਉੱਪਰ ਸਵਰਗ 'ਚ ਤੁਹਾਡੇ ਬਜ਼ੁਰਗ ਨੂੰ ਮਿਲ ਗਈ, ਉਹ ਜਿਹਦੇ ਘਰੋਂ ਚੋਰੀ ਕੀਤੀ ਸੀ ਉਹ ਗੜਵੀ ਉਹਦਾ ਬਜ਼ੁਰਗ ਵੀ ਉੱਥੇ ਹੈ, ਉਹ ਆਪਣੀ ਗੜਵੀ ਪਛਾਣ ਲਏਗਾ ਅਤੇ ਤੁਹਾਡੇ ਬਜ਼ੁਰਗ ਨੂੰ ਸ਼ਰਮਿੰਦਿਆਂ ਕਰੇਗਾ। ਹੁਣ ਵਿਦਿਆਰਥੀਓ ਇਹ ਤਰਕ ਹੈ, ਇਹ ਫਲਸਫਾ ਹੈ, ਦਲੀਲ ਨਾਲ ਗੱਲ ਸਮਝਾਈ ਗਈ ਹੈ। ਜਨਮ ਸਾਖੀ ਦੇ ਵਿੱਚ ਦਲੀਲ ਹੋਣੀ ਚਾਹੀਦੀ ਸੀ, ਜਨਮ ਸਾਖੀ ਦੇ ਵਿੱਚ ਦਲੀਲਾਂ ਦੀ ਥਾਂ ਅਨੰਤ ਪ੍ਰੇਮ ਹੈ, ਬੇਅੰਤ ਪਿਆਰਾ ਖੂਬਸੂਰਤ ਜਜ਼ਬਾ ਪ੍ਰਾਪਤ ਹੋਏਗਾ ਤੁਹਾਨੂੰ। ਲੰਮਾ ਸਮਾਂ ਵਿਦਵਾਨ ਸਾਨੂੰ ਦੱਸਦੇ ਰਹੇ ਕਿ ਜਨਮ ਸਾਖੀਆਂ ਬਹੁਤ ਗਲਤ ਨੇ, ਜਨਮ ਸਾਖੀਆਂ ਗੁੰਮਰਾਹ ਕਰਦੀਆਂ ਨੇ। ਜਨਮ ਸਾਖੀਕਾਰ ਇਸ ਕਰਕੇ ਮੂਰਖ ਹੈ ਕਿਉਂਕਿ ਕਿਤੇ ਕਿਤੇ ਉਹ ਲਿਖਤ ਦੇ ਵਿੱਚ ਲਿਆਉਂਦਾ ਕਿ ਗੁਰੂ ਨਾਨਕ ਦੇਵ ਜੀ ਫਲਾਣੀ ਥਾਂ 'ਤੇ ਗਏ, ਉੱਥੇ ਉਹਨਾਂ ਨੇ ਫਲਾਣੇ ਕੌਤਕ ਪ੍ਰਥਾਏ ਇਹ ਪੰਕਤੀਆਂ ਉਚਾਰੀਆਂ, ਕੀਰਤਨ ਕੀਤਾ, ਅਤੇ ਪੰਕਤੀਆਂ ਗੁਰੂ ਅੰਗਦ ਦੇਵ ਜੀ ਦੀਆਂ ਨੇ ਜਾਂ ਗੁਰੂ ਅਮਰਦਾਸ ਜੀ ਦੀਆਂ ਨੇ, ਪੰਜਵੇਂ ਪਾਤਸ਼ਾਹ ਤੱਕ ਵੀ ਆ ਜਾਂਦੀਆਂ ਨੇ। ਲੇਕਿਨ ਉਹਦੇ 'ਚ ਨੋਟ ਕਰਨ ਵਾਲੀ ਗੱਲ ਵਿਦਿਆਰਥੀ ਇਹ ਹੈ ਕਿ ਜਨਮ ਸਾਖੀਕਾਰ ਮਹੱਲਾ ਪੰਜਵਾਂ ਨਾਲ ਦੇ ਰਿਹਾ, ਯਾਨੀ ਕਿ ਜਨਮ ਸਾਖੀਕਾਰ ਅਣਜਾਣ ਨਹੀਂ ਹੈ। ਜਨਮ ਸਾਖੀਕਾਰ ਨੂੰ ਪਤਾ ਹੈ ਕਿ ਮੈਂ ਪੰਜਵੇਂ ਪਾਤਸ਼ਾਹ ਦੀ ਬਾਣੀ ਕੋਟ ਕਰ ਰਿਹਾ ਇੱਥੇ, ਕਿਉਂਕਿ ਸਾਖੀਕਾਰ ਵਾਸਤੇ ਗੁਰੂ ਸਾਹਿਬਾਨ ਦੀ ਬਾਣੀ 'ਚ ਕੋਈ ਫਰਕ ਨਹੀਂ, ਬਾਣੀ ਪਹਿਲੀ ਪਾਤਸ਼ਾਹੀ ਦੀ ਹੈ ਜਾਂ ਪੰਜਵੀਂ ਪਾਤਸ਼ਾਹੀ ਦੀ। ਇੱਕ ਪ੍ਰਸੰਗ ਨਿਸ਼ਚਿਤ ਕਰਨਾ, ਇੱਕ ਪ੍ਰਸੰਗ ਸਪਸ਼ਟ ਕਰਨਾ, ਇੱਕ ਗੱਲ ਤੁਹਾਨੂੰ ਸਮਝਾਉਣ ਦਾ ਯਤਨ ਹੈ। ਸੋ ਜੇ ਤਾਂ ਜਨਮ ਸਾਖੀਕਾਰ ਨੂੰ ਪਤਾ ਨਾ ਹੋਵੇ ਫਿਰ ਤਾਂ ਆਪਾਂ ਦੋਸ਼ ਲਾਈਏ ਕਿ ਉਹ ਅਨਪੜ੍ਹ ਹੈ ਅਤੇ ਉਹਦੇ ਕੋਲ ਸੂਚਨਾ ਨਹੀਂ ਹੈ। ਜਨਮ ਸਾਖੀਕਾਰ ਬਹੁਤ ਰੌਸ਼ਨ ਦਿਮਾਗ ਹੈ,
बहुत औखिया गल्लां सौखियां कर करके अपने सामने परोसण दा इच्छुक है विद्यार्थी। गुरु नानक देव जी की पंक्ति है, मैण के दंत के खाइए सारो, सार मैंने फौलाद, मैण लफ्ज है जड़ा इहदे मैंने हुंदे मोम। महाराज अकाल पुरख अगे अर्ज कर रहे ने कि हे पिता, दंद तो ला दिते मोम दे, हुक्म मैनू यह कीता कि इन्हां मोम के दंदा नाल फौलाद चबा, यतन करांगा जे हो सकिया तो करांगा। साध संगत यह पंक्ति, इस पंक्ति के जदों अर्थ जाने जदों मैं तुहाडी उम्र दा सां उदों तो लैके अज तक जदों किसी थान के उत्ते मैं श्री गुरबाणी की पंक्ति लिखी हुई पढ़दा मैनू यूं लगन लग जांदा है कि मोम के दंदा नाल फौलाद उपर पाए हुए निशान ने। गुरु नानक देव जी जिवें मुश्किल दस रहे ने कि अकाल पुरख का सरूप वर्णन करना बड़ा दुर्गम कार्ज है, बहुत औखा कार्ज है, इस तरह जन्म साखी कार ही आख रहा है कि गुरु नानक देव जी का स्वरूप वर्णन करना मेरे वास्ते उन्ना ही दुर्गम कार्ज है जिन्ना गुरु नानक देव जी वास्ते अकाल पुरख का स्वरूप प्रगट करना, लेकिन जिन्ना हो सकया यतन करांगा। बहुत इंपोर्टेंट गल जिहड़ी अपने पुरातन जन्म साखीकारां ने आपां नूं दसी, ते जे उस गल दा आपां नूं पता लग जाए ते फिर आपां नूं जन्म साखियां ते जन्म साखीकार प्यारा लगेगा। की आख्या गया आपां नूं, जदों तुसी कणक खांदे हो कणक नाल उसकी तूड़ी नहीं खांदे, जदों तुसी पशुआं अगे तूड़ी सुटदे हो तूड़ी नाल कणक नहीं सुटदे। तुसी की खाना है तुहानू पता है, साखियां विच पुराण ग्रंथां विच देवतियां वास्ते भी खाण की समगरी है, मनुखां वास्ते भी है, पशुआं वास्ते भी है। ये निश्चित तुसां करना है कि तुसी हो की, जे तुसी देवते हो उहदे च देवतियां दा भोजन मौजूद है, मनुख हो मनुखां दा भोजन दिसेगा, जे पशु हो तो पशुआं दा भोजन भी तुहानू मिल जाएगा। फिर साध संगत चार जन्म साखियां ने अपनिया, पुरातन जन्म साखी, भाई मेहरबान जी वाली जन्म साखी, भाई बाला जी वाली जन्म साखी ते भाई मनी सिंह जी वाली जन्म साखी। इन्हां जन्म साखियां दा एक बारी पाठ करन तो बाद मैं रुक नहीं सकिया, बार बार पाठ करदा रहा। चारे जन्म साखियां दे विच्चों भाई बाला जी वाली जन्म साखी सब तो वध दिलचस्प, सब तो वध सलीके नाल लिखी हुई, सिस्टेमैटिक घटनावां नाल लिखी हुई, बहुत प्यारे बोल चुन चुन के इहदे विच रखे गए। यही जन्म साखी विद्वानां ने सब तो वध बेदर्दी नाल नकारी, इथों तक भी कहा गया कि भाई बाला जी नाम का कोई शख्स कदे हो ही नहीं। देखो आपां इस गल तो मुनकर नहीं हाँ कि भाई मरदाना जी होए सन ते गुरु नानक देव जी का संघ ता उम्र दिता, लेकिन भाई बाला भाई मरदाना जी की जन्म साखी नाँ की कोई जन्म साखी नहीं है। भाई बाला जी के नाम की जन्म साखी मौजूद है जिहड़ी पैड़ा मोखा जी तो लिखवाई, गुरु अंगद जी देव जी की निगरानी च लिखी गई, उस जन्म साखी नूं रद्द किया गया। मैं बहुतियां गल्लां तुहानूं भाई बाला जी की जन्म साखी चो सुणानियां ने, लेकिन हुणे सिंह साहब भाई हरियां वेलां वाले तुहानूं याद करा के गए ने सब तो वड्डा सतगुरु नानक जिन कल राखी मेरी। 2000 साल पुराना एक ग्रंथ आपां प्राप्त किया, उहदा नां है मिलिंद पनह, पनह मैंने हुंदे प्रश्न। पंजाब जिहड़ा पुराना पंजाब सी 2000 साल पहलां फर्स्ट सेंचुरी AD, मिनांडर नां दा एक बादशाह इत्थे राज करदा सी। उस वक्त ये पंजाब सिंध तो लैके पिशावर तक ते इधर जमुना तक एडा वड्डा रकबा सी, जम्मू कश्मीर इहदे च शामिल सन, पेशावर शामिल सी। बादशाह चाहुंदा सी बुद्ध मत बारे जानकारी हासिल करना, क्योंकि ये पंजाब उदों बौद्ध पंजाब सी। दस्या गया कि इस दुनिया च इस वक्त सब तो वड्डा विद्वान पंजाब दा जमपल नागसेन है। नागसेन अगे बेनती करिए, कित्थे ने नागसेन जी? साउथ इंडिया च, दखण च नहीं। दखण च सुनेहा पहुँचाया गया कि बादशाह ने तुहानू याद किया,
नागसेन ने कहा कि इन्हां गल्लां च मैं लिखण पढ़न ते धर्म प्रचार दे विच बहुत रुझिया होया हाँ। चौमासे दे दिनां च बारिश दे दिनी असीं अपनी यात्रावां बंद करदे हुंदे हां। मैं चौमासे दे दिनां च आ सकदा, बादशाह दा सुनेहा मिलिया कि जदों मुनासिब होवे उदों तुसीं दर्शन दिओ, असीं तुहाडे चरणां च बैठ के बुद्ध मत बारे जाणांगे। हर रोज़ ये सभा सी जिहड़ी बैठक, ये सियालकोट च बैठी सी। सियालकोट का नाम उदों साकल साकल हुंदा सी, साकल लिखिया होया। बादशाह प्रश्न करदा सी, नागसेन जवाब दिंदा सी। अंग्रेजी च पाली चो तर्जमा इहदा होया सी क्वेश्चन ऑफ किंग मिलिंद। इस ग्रंथ का मैं पंजाबी च गुरमुखी अखरां च अनुवाद कर दिता है, 6 महीनों च तुहाडे हत्थां च पंजाबी यूनिवर्सिटी देगी। उहदा नाम मिलिंद प्रश्न। उहदे विच्चों एक दो प्रश्न तुहानूं सुनाणे ने ते एक दो उत्तर सुनाणे ने, तां कि पता लग सके कि साडे पुराने बजुर्ग दानश्वर किहो जिहे सन, दूर दृष्टि किहो जिही सी उहनां दी। बादशाह दा प्रश्न, पूजनीक नागसेन तुसीं सारे आखदे हो कि महात्मा बुद्ध तथागत साक्या मुनि सिद्धार्थ वड्डे सन, किवें साबित करिए, किवें मनीए कि वड्डे सन? नागसेन ने कहा, महाराज कदी समुंदर देखिया? हाँ नागसेन, अनेक वार। किवें साबित करिए महाराज कि समुंदर वड्डा है? नागसेन, जिथों तक निगाहां जांदियां हन समुंदर ही समुंदर है, अपने आप विच साबित है। नागसेन ने कहा, नहीं महाराज, अखां गलती खा जांदियां हन, रस्सी नूं सप समझ के आदमी डर जांदा है, दलील नाल साबित करो कि समुंदर वड्डा है। बादशाह ने कहा, मैं बादशाह तां हां नागसेन, दार्शनिक नहीं हां, तुसीं कृपा करो किवें साबित करिए समुंदर वड्डा है? नागसेन ने कहा, देखो महाराज, गर्मी की रुत्त आउंदी है, जेठ ते हाड़ लूआं वगदियां हन, सूरज तपदा है, नदियां सुक जांदियां हन, नाले सुक जांदे हन, छप्पड़ तलाब झीलां सुक जांदे हन, गर्मियां की रुत्ते कदी समुंदर सुक्का देखिया? नहीं नागसेन। महाराज, फिर बारिशां शुरू हुंदियां ने, समुंदर उपर धरती नालों घट नहीं कई गुणा वधीक बारिशां आउंदियां ने। बारिशां दे दिनां विच नदियां च हड़ आ जांदे ने, झीलां छप्पड़ किनारियां तो बाहर उछल जांदे ने, इन्हां दिनां च सैकड़े दरिया समुंदर च डिगदे ने। इन्नियां बारिशां ते इन्ने दरियावां दे पाणी सदका की समुंदर विच हड़ आया देखिया? नहीं नागसेन, बारिश करके समुंदर च हड़ कदी नहीं आउंदा। तो महाराज, साबित होया कि समुंदर वड्डा है? हाँ नागसेन, साबित होया। फिर नागसेन ने कहा, महाराज ब्राह्मणा ने तथागत गौतम सिद्धार्थ की निंदा च हजारां ग्रंथां की रचना की, परंतु निंदकां दे ग्रंथां सदका सिद्धार्थ का कद छोटा नहीं होया। मेरे समेत अनेक बोध विद्वाना ने सिद्धार्थ की उस्तत विच लखां ग्रंथ रचे, परंतु जिड्डा उन्हां दा कद सी साडे ग्रंथां सदका उन्हां दा कद वधिया नहीं, वड्डा नहीं होया। इस करके असीं आखदे हां कि तथागत सिद्धार्थ वड्डे सन। आपां प्रसंग छेड़िया गुरु नानक देव जी दा, मैं ये अजमा चुकिया होया, विद्यार्थी अजमा लैण कि अपने वडेरियां दी उस्तत करोगे तां तुहाडा कद वड्डा होएगा, उन्हां दा कद जिड्डा है उड्डा ही रहेगा। वडेरियां दी निंदिया करोगे तुहाडा कद छोटा होएगा, बौने लगन लग जाओगे, लेकिन गुरु महाराज जिड्डे सन उवें ही रहणगे। जन्म सिखां दीआं जन्म साखियां, गुरु साहिबान दीआं जन्म साखियां आपां नूं संकेत दिंदियां ने, ये इशारे हुंदे ने। मैनूं छोटी उम्रे पता नहीं लगदा सी वी जदों आपां अरदास करदे हां उदों प्रथम भगौती सिमर कै गुरु नानक लई ध्याए, दस गुरु साहिबान दे नाम, गुरु ग्रंथ साहिब जी का नाम,
40 ਮੁਕਤੇ 5 ਪਿਆਰੇ 4 ਸਾਹਿਬਜ਼ਾਦੇ ਅਨੇਕ ਸ਼ਹੀਦ ਸਿੰਘ ਇਨ ਸਾਰਾ ਆਪਣਾ ਵਿਰਸਾ ਜਿਹੜਾ ਨਾ ਉਹ ਦੁਹਰਾ ਕੇ ਫਿਰ ਆਪਾਂ ਕਹਿੰਦੇ ਹਾਂ ਵੀ ਇਹ ਸੱਚੇ ਪਾਤਸ਼ਾਹ ਪਾਸ ਕਰ ਦੇ ਮਹਾਰਾਜ ਨੌਕਰੀ ਦਿਵਾ ਦੇ ਮਹਾਰਾਜ ਤਕਲੀਫ 'ਚ ਰਾਜ਼ੀ ਕਰ ਦੇ ਮੈਨੂੰ ਪਤਾ ਨਹੀਂ ਲੱਗਦਾ ਸੀ ਵੀ ਸਿੱਧੀ ਗੱਲ ਹੀ ਕਰ ਲੈਣੀ ਚਾਹੀਦੀ ਹੈ ਬਸ ਇੱਥੋਂ ਹੀ ਸ਼ੁਰੂ ਕਰੋ ਅਤੇ ਇੱਥੋਂ ਹੀ ਖਤਮ ਕਰੋ ਜਿਹੜੀ ਲੋੜ ਹੈ ਦੱਸੋ ਅਤੇ ਖੇਡ ਖਤਮ ਪਤਾ ਨਹੀਂ ਸੀ ਮੈਂ ਘਟਨਾ ਪੜ੍ਹੀ 18ਵੀਂ ਸਦੀ ਦੇ ਸਿੰਘਾਂ ਦੀ ਇੱਕ ਸਿੱਖ ਮਰਦ ਅਤੇ ਉਹਦੀ ਔਰਤ 18ਵੀਂ ਸਦੀ ਦੇ ਸੰਕਟਮਈ ਸਮੇਂ 'ਚ ਦਿਨ ਕਟੀ ਕਰ ਰਹੇ ਨੇ ਜੰਗਲ 'ਚ ਝੋਂਪੜੀ ਪਾ ਕੇ ਸਰਦੀਆਂ ਦੀ ਰਾਤ ਬੱਦਲ ਗਰਜ ਰਿਹਾ ਗੜੇ ਮਾਰ ਹੋ ਸਕਦੀ ਹੈ ਜੰਗਲੀ ਜਾਨਵਰਾਂ ਦਾ ਖੌਫ ਹੈ ਕਿਸੇ ਨੇ ਦਸਤਕ ਦਿੱਤੀ ਜੀ ਅੰਦਰ ਆ ਸਕਦਾ ਮੈਂ ਅੱਜ ਦੀ ਰਾਤ ਬਿਤਾਉਣੀ ਹੈ ਅੰਦਰੋਂ ਆਵਾਜ਼ ਆਈ ਕੌਣ ਹੈ ਭਾਈ ਤੂੰ ਉਹਨੇ ਆਪਣਾ ਨਾਂ ਦੱਸਿਆ ਨਾਂ ਤੋਂ ਪਤਾ ਲੱਗਿਆ ਕਿ ਮੁਸਲਮਾਨ ਅੰਦਰਲੇ ਸਿੰਘ ਨੇ ਪੁੱਛਿਆ ਭਾਈ ਮੁਸਲਮਾਨ ਲੱਗਦਾ ਹਾਂਜੀ ਆਪਣੀ ਦੁਸ਼ਮਣੀ ਇਸ ਹੱਦ ਤੱਕ ਬਣ ਚੁੱਕੀ ਹੈ ਕਿ ਅਸੀਂ ਤੁਹਾਡੇ 'ਤੇ ਇਤਬਾਰ ਨਹੀਂ ਕਰਨਾ ਤੁਹਾਨੂੰ ਅੰਦਰ ਆਉਣ ਦੀ ਆਗਿਆ ਨਹੀਂ ਅੰਦਰ ਆਉਣ ਦਾ ਯਤਨ ਕਰੋਗੇ ਤਾਂ ਕਸ਼ਟ ਉਠਾਓਗੇ ਬਾਹਰਲੇ ਬੇਘਰ ਮੁਸਾਫਰ ਨੇ ਕਿਹਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਰਹਿਮ ਕਰੋ ਦਰਵਾਜ਼ਾ ਖੁੱਲ੍ਹ ਗਿਆ ਅੰਦਰ ਰਹਿਣ ਵਾਲੀ ਥਾਂ ਦਿੱਤੀ ਸਵੇਰ ਹੋਈ ਮੁਸਾਫਰ ਚਲਾ ਗਿਆ ਪਿਆਰੇ ਵਿਦਿਆਰਥੀਓ ਆਪਾਂ ਖਤਰਨਾਕ ਜੰਗਲ 'ਚ ਬੇਅੰਤ ਮੁਸ਼ਕਲਾਂ 'ਚ ਘਿਰੇ ਹੋਏ ਹਾਂ ਸਾਡੀਆਂ ਕਰਤੂਤਾਂ ਇਹੋ ਜਿਹੀਆਂ ਨੇ ਕਿ ਅਸੀਂ ਮਹਾਰਾਜ ਦੇ ਦਰਵਾਜ਼ੇ ਨੂੰ ਖੁਲਵਾ ਕੇ ਅੰਦਰ ਆਉਣ ਦੇ ਸਮਰੱਥ ਨਹੀਂ ਹਾਂ ਫਿਰ ਆਪਾਂ ਕੀ ਕਰਦੇ ਹਾਂ ਪ੍ਰਿਸਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਏ ਆਪਾਂ ਅਕਾਲ ਪੁਰਖ ਅੱਗੇ ਆਖਦੇ ਹਾਂ ਕਿ ਸਾਡੇ 'ਚ ਕੋਈ ਸਿਫਤ ਨਹੀਂ ਅਸੀਂ ਇਹਨਾਂ ਦੀ ਸੰਤਾਨ ਹਾਂ ਅਸੀਂ ਇਸ ਪਰਿਵਾਰ 'ਚੋਂ ਹਾਂ ਜਿਹਨਾਂ ਦਾ ਨਾਂ ਲੈ ਕੇ ਸ਼ਾਇਦ ਸਾਡੀ ਮਦਦ ਹੋਏ ਸਾਡੇ ਉੱਪਰ ਰਹਿਮ ਦਾ ਦਰਵਾਜ਼ਾ ਖੁੱਲ੍ਹੇ ਅਸੀਂ ਕਸ਼ਟ 'ਚੋਂ ਮੁਕਤ ਹੋਈਏ ਪਿਆਰੇ ਵਿਦਿਆਰਥੀਓ ਜਨਮ ਸਾਖੀ ਲਫਜ਼ ਹੈ ਜਿਹੜਾ ਇਹ ਕੇਵਲ ਗੁਰੂ ਨਾਨਕ ਦੇਵ ਜੀ ਵਾਸਤੇ ਵਰਤਿਆ ਜਾਂਦਾ ਹੈ ਬਾਕੀ ਦੇ 9 ਗੁਰੂ ਸਾਹਿਬਾਨ ਵਾਸਤੇ ਬਿਲਕੁਲ ਨਹੀਂ ਇਹ ਸ਼ਬਦ ਰੂੜ ਹੋ ਗਿਆ ਨਿਸ਼ਚਿਤ ਹੋ ਗਿਆ ਅਤੇ ਤੁਸੀਂ ਦੇਖੋ ਆਪਣੇ ਗੁਰਬਿਲਾਸ ਹੈਗੇ ਆਪਣੇ ਪਰਚੀਆਂ ਹੈਗੀਆਂ ਬੰਸਾਵਲੀ ਨਾਵੇਂ ਹੈਗੇ ਬੰਸਾਵਲੀ ਨਾਵਾਂ 6ਵੇਂ ਪਾਤਸ਼ਾਹ ਦਾ 10ਵਾਂ ਪਾਤਸ਼ਾਹੀਆਂ ਦਾ ਬਾਕੀ ਗ੍ਰੰਥ ਹੈਗੇ ਲੇਕਿਨ ਜਨਮ ਸਾਖੀ ਹੈ ਜਿਹੜੀ ਉਹ ਸਿਰਫ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਹੈ ਅਤੇ ਜਨਮ ਸਾਖੀ ਦੇ ਵਿੱਚ ਲੱਗਦਾ ਇਉਂ ਹੈ ਕਿ ਕੇਵਲ ਜਨਮ ਨਾਲ ਸੰਬੰਧਿਤ ਗੱਲਾਂ ਹੋਣਗੀਆਂ ਜਨਮ ਸਾਖੀ ਮਹਾਤਮਾ ਬੁੱਧ ਨਾਲ ਸੰਬੰਧਿਤ ਜਿਹੜੀ ਸਾਖੀ ਹੈ ਜਿਹੜੀ ਮਹਾਤਮਾ ਬੁੱਧ 'ਤੇ ਸਾਖੀ ਲਿਖੀ ਗਈ ਉਹਦਾ ਨਾਂ ਜਾਤਕ ਕਥਾ ਹੈ ਜਾਤਕ ਮੈਨੇ ਵੀ ਜਨਮ ਹੁੰਦਾ ਜਾਤਕ ਮੈਨੇ ਬੱਚਾ ਹੁੰਦਾ ਲੱਗਦਾ ਇਉਂ ਹੈ ਕਿ ਮਹਾਤਮਾ ਬੁੱਧ ਦੇ ਬਚਪਨ ਦੀਆਂ ਸਾਖੀਆਂ ਹੋਣਗੀਆਂ ਲੇਕਿਨ ਸਾਰੀ ਉਮਰ ਦੀਆਂ ਸਾਖੀਆਂ ਨੇ ਸਾਧ ਸੰਗਤ ਅੱਜ ਦੇ ਇਸ ਸ਼ੁਭ ਦਿਨ ਉੱਪਰ ਆਪਾਂ ਜਨਮ ਸਾਖੀ ਦੇ ਵਿੱਚੋਂ ਕੁਛ ਹਵਾਲੇ ਦੇਵਾਂਗੇ ਜੇ ਵਕਤ ਬਚਿਆ ਤਾਂ ਬਾਕੀ ਧਰਮਾਂ ਦੇ ਵਿੱਚ ਕਿਹੋ ਜਿਹੀਆਂ ਸਾਖੀਆਂ ਆਪਾਂ ਨੂੰ ਮਿਲੀਆਂ ਨੇ ਸਾਰੀ ਪੜ੍ਹਨ ਅਤੇ ਸੁਣਨ ਯੋਗ ਨੇ ਕਿਉਂਕਿ ਵਡੇਰਿਆਂ ਦੀ ਸਾਖੀ ਹੈ ਹੁਣ ਆਪਾਂ ਗੁਰੂ ਨਾਨਕ ਦੇਵ ਜੀ ਦੀਆਂ ਇੱਕ ਦੋ ਗੱਲਾਂ ਯਾਦ ਕਰੀਏ ਸਭ ਤੋਂ ਪਹਿਲਾਂ ਤਾਂ 20 ਰੁਪਈਆਂ ਵਾਲੀ ਸਾਖੀ ਖਰਾ ਸੌਦਾ ਤੁਹਾਨੂੰ ਸਾਖੀ ਨਹੀਂ ਸੁਣਾਉਣੀ ਕਿਉਂਕਿ ਇਹ ਸਾਖੀ ਤਾਂ ਆਪਾਂ 3ਜੀ 4ਵੀਂ ਦੇ ਵਿੱਚ ਹੀ ਪੜ੍ਹ ਲੈਂਦੇ ਹਾਂ ਸਾਖੀ ਤੋਂ ਬਾਅਦ ਕੀ ਹੋਇਆ ਤੁਹਾਡੇ ਨਾਲ ਉਹ ਗੱਲ ਕਰਨੀ ਰਾਏ ਬੁਲਾਰ ਖਾਨ ਸਾਹਿਬ ਨੂੰ ਪਤਾ ਲੱਗਿਆ ਕਿ ਪਿਤਾ ਨੇ ਸਖਤੀ ਕੀਤੀ ਜਦੋਂ ਪਿਤਾ ਮਹਿਤਾ ਕਲਿਆਣ ਰਾਏ ਜੀ ਘਰ ਆਏ ਨਾ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ 20 ਰੁਪਈਏ ਜ਼ਾਇਆ ਕਰ ਦਿੱਤੇ ਪੁੱਛਿਆ ਕਿ ਨਾਨਕ ਹੈ ਕਿੱਥੇ ਦੱਸਿਆ ਗਿਆ ਕਿ ਪਿੰਡ ਦੇ ਬਾਹਰ ਛੱਪੜ ਦੇ ਕਿਨਾਰੇ ਰੱਬ ਦਾ ਨਾਂ ਲੈ ਰਿਹਾ ਸਾਖੀਕਾਰ ਲਿਖਦਾ ਗੁਸੈਲਾ ਪਿਤਾ ਤੇਜ਼ੀ ਨਾਲ ਘਰੋਂ ਬਾਹਰ ਨਿਕਲਿਆ ਬੇਬੇ ਨਾਨਕੀ ਪਿਤਾ ਦੇ ਪਿੱਛੇ ਪਿੱਛੇ ਚੱਲੀ ਛੱਪੜ ਦੇ ਕਿਨਾਰੇ ਪੁੱਜੇ ਬਾਬਾ ਖਲੋਏ ਗਿਆ ਪਿਤਾ ਨੇ ਪੁੱਛਿਆ ਕੀ ਤੋਸ 20 ਰੁਪਈਆਂ ਨਾਲ ਬਾਬੇ ਕਹਿਆ ਜੀ ਖਰਾ ਸੌਦਾ ਕਰਨ ਲਈ ਆਖਿਆ ਸੁਣਾ ਭੁੱਖੇ ਸਾਧੂਆਂ ਨੂੰ ਖਾਣਾ ਖਵਾ ਆਇਆ ਹਾਂ ਸੱਜੇ ਹੱਥ ਨਾਲ ਖੱਬੀ ਗੱਲ ਉੱਤੇ ਖੱਬੇ ਹੱਥ ਨਾਲ ਸੱਜੀ ਗੱਲ ਉੱਤੇ ਦੋ ਥੱਪੜ ਰਸੀਦ ਕੀਤੇ
ਹੰਝੂਆਂ ਦੀਆਂ ਕੁਝ ਬੂੰਦਾਂ ਛੱਪੜ ਕਿਨਾਰੇ ਡਿੱਗੀਆਂ। ਬੇਬੇ ਨਾਨਕੀ ਨੇ ਹੱਥ ਫੜ ਕੇ ਕਿਹਾ, ਪਿਤਾ ਜੀ ਘਰ ਚੱਲੀਏ। ਵਿਦਿਆਰਥੀਓ, ਇਹ ਸ਼ਬਦ ਹੈ ਜਿਹੜਾ ਨਾ, ਪਿਤਾ ਜੀ ਘਰ ਚੱਲੀਏ, ਬਸ ਇੱਥੇ ਰੋਕਿਆ ਰਿਹਾ ਮੈਂ ਦੇਰ ਤੱਕ। ਸਾਰੇ ਧਰਮ ਗ੍ਰੰਥਾਂ ਦੇ ਵਿੱਚ ਆਪਾਂ ਨੂੰ ਦੱਸਿਆ ਗਿਆ ਹੈ ਕਿ ਇਹ ਸੰਸਾਰ ਸਾਡਾ ਘਰ ਨਹੀਂ ਹੈ, ਸਾਡਾ ਘਰ ਕਿਤੇ ਹੋਰ ਹੈ, ਇਹ ਸਰਾਂ ਹੈ। ਮਹਿਤਾ ਕਲਿਆਣ ਰਾਏ ਪਿਤਾ ਜੀ ਨੂੰ ਸਾਰੀ ਉਮਰ ਪਤਾ ਨਹੀਂ ਲੱਗਿਆ ਕਿ ਇਹ ਘਰ ਨਹੀਂ ਹੈ। ਇਸ ਗੱਲ ਦਾ ਪਤਾ ਗੁਰੂ ਨਾਨਕ ਦੇਵ ਜੀ ਨੂੰ ਸੀ, ਭਾਈ ਮਰਦਾਨਾ ਜੀ ਨੂੰ ਸੀ, ਬੇਬੇ ਨਾਨਕੀ ਨੂੰ ਜੀ ਨੂੰ ਸੀ, ਰਾਏ ਬੁਲਾਰ ਖਾਨ ਸਾਹਿਬ ਨੂੰ ਸੀ। ਮਹਾਤਮਾ ਬੁੱਧ ਨੂੰ ਜਦੋਂ ਉਹਨਾਂ ਦੇ ਫੁੱਲ ਚੁਗਣ ਵੇਲੇ ਸ਼ਰਧਾਂਜਲੀ ਦਿੱਤੀ ਗਈ, ਉਦੋਂ ਉਪਾਲੀ ਨੇ ਇਹ ਸ਼ਰਧਾਂਜਲੀ ਦਿੱਤੀ ਸੀ, ਇੱਥੇ ਮੌਜੂਦ ਉਪਾਸ਼ਕੋ, ਭਿੱਖੂਓ, ਗ੍ਰਸਥੀਓ, ਸਾਡਾ ਪਿਆਰਾ ਸਾਡੇ ਤੋਂ ਵਿਛੜਿਆ ਨਹੀਂ ਹੈ। ਇੱਥੇ ਮੌਜੂਦ ਹਜ਼ਾਰਾਂ ਅੱਖਾਂ ਵਿੱਚ ਉਹ ਰੋਸ਼ਨੀ ਬਣ ਕੇ ਟਿਕ ਗਿਆ ਹੈ, ਅੱਖਾਂ ਵਾਲੇ ਉਸਨੂੰ ਦੇਖ ਲਿਆ ਕਰਨਗੇ। ਹੇ ਭੂਤਕਾਲ ਦੇ ਬੁੱਧ, ਹੇ ਵਰਤਮਾਨ ਬੁੱਧ, ਹੇ ਭਵਿੱਖਾਂ ਦੇ ਬੁੱਧ, ਜੰਗਲਾਂ ਵਿੱਚ ਗੁਆਚੇ ਮੁਸਾਫਰਾਂ ਨੂੰ ਘਰ ਵਾਪਸ ਲਿਆ। ਘਰ ਵਾਪਸੀ ਹੈ ਜਿਹੜੀ ਨਾ, ਉਹ ਅਕਾਲ ਪੁਰਖ ਦੇ ਚਰਨਾਂ ਦੀ ਵਾਪਸੀ ਹੈ। ਘਰ ਕਿੱਥੇ ਹੈ ਸਾਡਾ? ਗੁਰੂ ਗ੍ਰੰਥ। ਘਰ ਕਿੱਥੇ ਹੈ ਸਾਡਾ? ਪੰਥ, ਧਰਮ, ਅਕਾਲ ਪੁਰਖ। ਇਹ ਆਪਾਂ ਬੈਠੇ ਹਾਂ ਜਿਸ ਥਾਂ 'ਤੇ, ਹੁਣੀ ਆਏ ਸੀ, ਹੁਣੀ ਪ੍ਰਬੰਧ ਕੀਤਾ ਸੀ, ਹੁਣੀ ਥੋੜ੍ਹੀ ਦੇਰ ਬਾਅਦ ਲੰਗਰ ਵਰਤੇਗਾ, ਫਿਰ ਆਪਾਂ ਕਿਸੇ ਹੋਰ ਥਾਂ 'ਤੇ ਚਲੇ ਜਾਵਾਂਗੇ। ਇੱਕ ਰੂਸੀ ਲੋਕ ਗੀਤ ਹੈ, ਮੈਂ ਸਾਰੇ ਜੱਗ ਦਾ ਰਾਹੀ ਮੇਰੇ ਲਾਲ, ਮੈਂ ਸਾਰੇ ਜੱਗ ਦਾ ਰਾਹੀ ਮੇਰੇ ਲਾਲ, ਮੈਂ ਗਾਹਿਆ ਕੁੱਲ ਜਹਾਨ ਸਗਲ ਸਾਇਬੇਰੀਆ, ਪਰ ਘਰ ਦੀ ਵਾਟ ਨਾ ਆਈ ਮੇਰੇ ਲਾਲ। ਪਿਤਾ ਜੀ ਘਰ ਚੱਲੀ, ਚਲੇ ਗਏ ਵਾਪਸ। ਰਾਏ ਬੁਲਾਰ ਖਾਨ ਸਾਹਿਬ ਨੂੰ ਪਤਾ ਲੱਗਿਆ, ਸੁਨੇਹਾ ਭੇਜਿਆ, ਮਹਿਤਾ ਜੀ ਨੂੰ ਹਵੇਲੀ ਭੇਜੋ। ਪਿਤਾ ਨੂੰ ਪਤਾ ਲੱਗਿਆ ਕਿ ਨਾਰਾਜ਼ ਹੋਣਗੇ, ਇਸ ਕਰਕੇ ਟਲ ਗਏ, ਗੁਆਂਢੀਆਂ ਦੇ ਘਰ ਚਲੇ ਗਏ, ਰਾਏ ਬੁਲਾਰ ਖਾਨ ਸਾਹਿਬ ਕੋਲ ਨਹੀਂ ਗਏ। ਨੌਕਰ ਵਾਪਸ ਗਿਆ, ਜੀ ਘਰ ਨਹੀਂ ਹਨ। ਰਾਏ ਸਾਹਿਬ ਕਹਿਣ ਲੱਗੇ, ਇਹ ਤਲਵੰਡੀ ਹੈ, ਇਹ ਕੋਈ ਦੇਸ਼ ਥੋੜ੍ਹਾ, ਹੋਣਗੇ ਕਿਸੇ ਦੇ ਘਰ, ਲੱਭ ਕੇ ਲਿਆਓ। ਦੋ ਆਦਮੀ ਗਏ, ਲੱਭ ਕੇ ਹਵੇਲੀ ਲੈ ਗਏ। ਮਿਲਣ ਸਾਰ ਕਹਿਣ ਲੱਗੇ, ਮਹਿਤਾ ਜੀ, ਦੇਰ ਪਹਿਲਾਂ ਤੁਸਾਂ ਨੂੰ ਸਖ਼ਤ ਹਦਾਇਤ ਕੀਤੀ ਸੀ, ਇਸ ਬਾਲਕ ਨਾਲ ਗੱਲ ਕਰਦਿਆਂ ਉੱਚਾ ਬੋਲ ਨਹੀਂ ਬੋਲਣਾ। ਅੱਜ ਤਾਂ ਤੁਸੀਂ ਇਸ ਉੱਪਰ ਵਧੀਕ ਸਖ਼ਤੀ ਕੀਤੀ ਹੈ, ਕਿਉਂ ਜ਼ੁਲਮ ਕੀਤਾ ਫਰਿਸ਼ਤੇ ਉੱਪਰ? ਪਿਤਾ ਨੇ ਕਿਹਾ, ਜੀ 20 ਰੁਪਈਆਂ ਦਾ ਨੁਕਸਾਨ ਕਰਾਇਆ ਹੈ। ਰਾਏ ਨੇ ਨੌਕਰ ਨੂੰ ਕਿਹਾ, ਅੰਦਰ ਜਾਓ, ਬੇਗਮ ਸਾਹਿਬਾ ਪਾਸੋਂ 20 ਰੁਪਏ ਲੈ ਕੇ ਆਓ, ਅਸੀਂ ਇਹਨਾਂ ਦਾ ਘਾਟਾ ਪੂਰਾ ਕਰਦੇ ਹਾਂ। 20 ਰੁਪਈਏ ਆ ਗਏ, ਲਓ ਮਹਿਤਾ ਜੀ, ਤੁਸਾਂ ਦਾ ਘਾਟਾ ਪੂਰਾ ਕੀਤਾ। ਪਿਤਾ ਨੇ ਕਿਹਾ, ਰਾਏ ਜੀ, ਪੈਸੇ ਤੁਸਾਂ ਦੇ ਹੋਏ ਕਿ ਅਸਾਂ ਦੇ? ਅਸਾਂ ਵਿੱਚ ਅਤੇ ਤੁਸਾਂ ਵਿੱਚ ਫਰਕ ਕੀ ਹੈ? ਰਾਏ ਬੁਲਾਰ ਖਾਨ ਸਾਹਿਬ ਨੇ ਕਿਹਾ, ਜੇ ਫਰਕ ਨਹੀਂ ਤਾਂ ਜ਼ੁਲਮ ਕਾਸ ਲਈ ਕੀਤਾ ਸੀ ਫਰਿਸ਼ਤੇ ਉੱਪਰ? ਪਿਤਾ ਨੇ ਕਿਹਾ, ਜੀ ਜ਼ਿੰਮੇਵਾਰੀ ਸਿਖਾਉਣੀ ਆਪਣੀ ਸੰਤਾਨ ਨੂੰ ਪਿਤਾ ਦਾ ਫਰਜ਼ ਨਹੀਂ? ਅੱਜ ਛੋਟੀ ਗਲਤੀ ਕੀਤੀ ਹੈ, ਕੱਲ੍ਹ ਨੂੰ ਵੱਡਾ ਨੁਕਸਾਨ ਕਰੇਗਾ, ਲਗਾਤਾਰ ਨੁਕਸਾਨ ਕਰਦਾ ਆ ਰਿਹਾ ਹੈ। ਰਾਏ ਬੁਲਾਰ ਖਾਨ ਸਾਹਿਬ ਨੇ ਫਰਮਾਇਆ, ਮਹਿਤਾ ਜੀ, ਜੋ ਤੁਸਾਂ ਨੂੰ ਦਿਸਦਾ ਨਹੀਂ ਔਰ ਅਸਾਂ ਨੂੰ ਸਾਫ਼ ਨਜ਼ਰ ਆਉਂਦਾ ਹੈ, ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਇਸ ਬਾਲਕ ਦੇ ਨਿੱਕੇ ਨਿੱਕੇ ਹੱਥਾਂ ਵਿੱਚ ਦੀ ਵਗਦਾ ਆਉਂਦਾ ਸਾਫ਼ ਦਿਖਾਈ ਦਿੰਦਾ। ਇਹ ਤਾਂ ਘਟਨਾ ਹੋਈ 20 ਰੁਪਈਆਂ ਦੀ। ਆਪਾਂ ਨੂੰ ਇਹ ਦੱਸਿਆ ਜਾਂਦਾ ਹੈ, ਦੋ ਤਰ੍ਹਾਂ ਦੇ ਵਿਦਵਾਨ ਆਪਾਂ ਨੂੰ ਮਿਲਦੇ ਨੇ। ਇੱਕ ਤਾਂ ਉਹ ਵਿਦਵਾਨ ਨੇ ਜਿਹੜੇ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਕਿਤੇ ਪੜ੍ਹੇ ਹੀ ਨਹੀਂ ਹਨ, ਨਾ ਪੰਡਿਤ ਕੋਲੋਂ ਪੜ੍ਹੇ, ਨਾ ਮੌਲਵੀ ਕੋਲੋਂ, ਉਹ ਪੜ੍ਹੇ ਪੜ੍ਹਾਏ ਅਸਮਾਨ ਤੋਂ ਉੱਤਰੇ ਸਨ। ਦੂਸਰੇ ਵਿਦਵਾਨ ਇਹ ਦੱਸਦੇ ਨੇ ਕਿ ਨਹੀਂ ਜੀ, ਬਹੁਤ ਮਿਹਨਤੀ ਸਨ, ਬੜੀ ਮਿਹਨਤ ਕੀਤੀ, ਜੇ ਮਿਹਨਤ ਨਾ ਕਰਦੇ ਤਾਂ ਸਾਰੇ ਸੰਸਾਰ ਦੇ ਧਰਮ ਗ੍ਰੰਥਾਂ ਦਾ ਹਵਾਲਾ ਕਿਵੇਂ ਦੇ ਸਕਦੇ? ਇਹ ਦੋ ਤਰ੍ਹਾਂ ਦੇ ਆਪਣੇ ਸਾਹਮਣੇ ਵਿਚਾਰ ਆਉਂਦੇ ਹਨ। ਜਦੋਂ ਆਪਾਂ ਜਨਮ ਸਾਖੀ ਦਾ ਪਾਠ ਕਰਦੇ ਹਾਂ
ਤਾਂ ਸਾਧ ਸੰਗਤ ਉਹਦੇ ਵਿੱਚੋਂ ਆਪਾਂ ਨੂੰ ਪਤਾ ਲੱਗਦਾ ਕਿ ਲਗਭਗ ਇੱਕ ਮਹੀਨਾ ਪੰਡਿਤ ਕੋਲੋਂ ਦੇਵਨਾਗਰੀ ਲਿਪੀ ਹਿੰਦੀ ਅਤੇ ਸੰਸਕ੍ਰਿਤ ਜ਼ਬਾਨ ਸਿੱਖੀ। ਜਦੋਂ ਪੜ੍ਹਨਾ ਅਤੇ ਲਿਖਣਾ ਸਿੱਖ ਗਏ ਫਿਰ ਕਹਿਣ ਲੱਗੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਫਿਰ ਭੇਜੇ ਗਏ ਮੌਲਵੀ ਕੋਲ। ਪਿਤਾ ਇਸ ਵਿਹਾਰਕ ਪੱਖੋਂ ਬੜਾ ਸਿਆਣਾ ਸੀ, ਇਹਦੇ 'ਚ ਕੋਈ ਵਿਵਾਦ ਨਹੀਂ। ਉਹਨਾਂ ਦਿਨਾਂ 'ਚ ਸਫਲ ਰੁਜ਼ਗਾਰ ਹਾਸਲ ਕਰਨ ਵਾਸਤੇ ਦੋ ਵਿੱਦਿਆਵਾਂ ਸਿੱਖਣੀਆਂ ਲਾਜ਼ਮੀ ਸਨ, ਲੋਕਾਂ ਦੀ ਬੋਲੀ ਦੇਵਨਾਗਰੀ ਅਤੇ ਸਟੇਟ ਦੀ ਬੋਲੀ ਫਾਰਸੀ ਅਰਬੀ। ਮੌਲਵੀ ਕੋਲ ਭੇਜੇ ਗਏ। ਜਨਮ ਸਾਖੀਕਾਰ ਆਪਾਂ ਨੂੰ ਦੱਸਦੇ ਨੇ ਕਿ ਮਾਪੇ ਆਪਣੇ ਬੱਚਿਆਂ ਦੀ ਪ੍ਰੋਗਰੈਸ ਜਾਣਨ ਵਾਸਤੇ ਮੌਲਵੀ ਕੋਲ ਜਾਂਦੇ, ਜੀ ਪੜ੍ਹਨ ਨੂੰ ਕਿਵੇਂ ਹੈ, ਕਿਸ ਕਿਸ ਪਾਸੇ ਨੁਕਸ ਹੈ। ਮੌਲਵੀ ਬੱਚਿਆਂ ਦੇ ਮਾਪਿਆਂ ਨੂੰ ਉਹਨਾਂ ਦੇ ਬੱਚਿਆਂ ਦੀ ਗੱਲ ਤਾਂ ਦੱਸਦੇ ਹੀ, ਨਾਲ ਹੀ ਗੁਰੂ ਨਾਨਕ ਦੇਵ ਜੀ ਵੱਲ ਉਂਗਲ ਕਰਕੇ ਆਖਦੇ, ਯਾਰੋ ਗਜ਼ਬ ਦਾ ਹਾਫਿਜ਼ਾ ਹੈ ਇਸ ਤਾਲਬੇ ਇਲਮ ਦਾ, ਇਸ ਵਿਦਿਆਰਥੀ ਦੀ ਯਾਦਦਾਸ਼ਤ ਗਜ਼ਬ ਹੈ। ਮੌਲਵੀ ਆਖ ਰਿਹਾ ਯਾਰੋ ਗਜ਼ਬ ਦਾ ਹਾਫਿਜ਼ਾ ਹੈ ਇਸ ਤਾਲਬੇ ਇਲਮ ਦਾ। ਉਹ ਗਰਦਾਨਾ ਜਿਹੜੀਆਂ ਵਿਦਿਆਰਥੀ ਮਹੀਨਿਆਂ ਵਿੱਚ ਯਾਦ ਨਹੀਂ ਕਰ ਸਕਦੇ ਇਹ ਦਿਨਾਂ ਵਿੱਚ ਯਾਦ ਕਰੀ ਜਾਂਦਾ ਹੈ। ਮੌਲਵੀ ਤੋਂ ਅਰਬੀ ਫਾਰਸੀ ਦੀ ਲਿਪੀ ਅਤੇ ਜ਼ਬਾਨ ਲਗਭਗ ਇੱਕ ਮਹੀਨੇ 'ਚ ਸਿੱਖੀ। ਮੈਂ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਪੰਜਾਬੀ ਯੂਨੀਵਰਸਿਟੀ ਦਾ ਇੱਕ ਵਿਦਿਆਰਥੀ ਮਿਲਾ ਸਕਦਾ, ਕੰਪਿਊਟਰ ਇੰਜੀਨੀਅਰਿੰਗ ਬੀ ਟੈਕ ਕਰਦਾ, ਮੇਰੇ ਕੋਲ ਆ ਗਿਆ ਕਹਿੰਦਾ ਅੰਕਲ ਮੇਰਾ ਉਰਦੂ ਸਿੱਖਣ ਨੂੰ ਜੀ ਕਰਦਾ, ਮੈਨੂੰ ਕਿਸੇ ਉਰਦੂ ਦੇ ਟੀਚਰ ਨਾਲ ਮਿਲਾ ਲਓ। ਮੈਂ ਕਿਹਾ ਤੇਰੀ ਪੜ੍ਹਾਈ ਬਹੁਤ ਔਖੀ ਹੈ, ਹਾਲੇ ਇਹਦੇ 'ਚੋਂ ਫੁਰਸਤ ਨਹੀਂ ਮਿਲਦੀ, ਹੋਰ ਨਾ ਤੂੰ ਪੰਗੇ ਲੈ ਵੱਖਰੇ। ਉਹ ਕਹਿਣ ਲੱਗੇ ਜੀ ਸਾਰਾ ਦਿਨ ਫਿਜਿਕਸ ਕੰਪਿਊਟਰ ਮੈਥ ਇਹ ਥੋੜ੍ਹਾ ਪੜ੍ਹਨਾ ਹੁੰਦਾ, ਵਿੱਚੋਂ ਦੀ ਰਿਲੈਕਸ ਵੀ ਹੋਣਾ ਹੁੰਦਾ, ਤੁਸੀਂ ਬਸ ਮੈਨੂੰ ਇੱਕ ਵਾਰੀ ਮਿਲਾ ਲਾ। ਮੈਂ ਮਿਲਾ ਲਿਆ ਜੀ, ਅਧਿਆਪਕ ਨੇ ਕਾਇਦਾ ਦੇ ਦਿੱਤਾ, ਅੱਖਰ ਸੱਜੇ ਤੋਂ ਖੱਬੇ ਲਿਖੀ ਦੇ ਨੇ, ਆ ਅੱਖਰਾਂ ਦੇ ਨਾਂ ਲਿਖੇ ਨੇ ਹੇਠਾਂ, ਇਹਨਾਂ ਨੂੰ ਜਦੋਂ ਯਾਦ ਕਰ ਲਏ ਫਿਰ ਮੇਰੇ ਕੋਲ ਆ ਜੀ। ਉਹ ਐਤਵਾਰ ਦਾ ਦਿਨ ਸੀ, ਦੁਪਹਿਰ ਤੱਕ ਸਮੇਤ ਭੁਲਾਵੀਂ ਅੱਖਰਾਂ ਦੇ ਸੁਣਾ ਦਿੱਤੇ, ਅੰਕਲ ਹੁਣ ਜੋੜਨੇ ਦੱਸੋ ਮੈਨੂੰ, ਜੋੜਨੇ ਦੱਸ ਦਿੱਤੇ, ਸ਼ਾਮ ਤੱਕ ਜੋੜਨੇ ਸਿੱਖੀ ਗਿਆ। ਸ਼ਾਮ ਨੂੰ ਪ੍ਰੋਫੈਸਰ ਨਾਸ਼ਿਰ ਨਕਵੀ ਦੇ ਘਰ ਜਾ ਕੇ ਸੁਰਖੀਆਂ ਪੜ੍ਹ ਦਿੱਤੀਆਂ ਉਸ ਬੱਚੇ ਨੇ, ਸਵੇਰੇ ਸਿੱਖਣ ਲੱਗਿਆ ਸੀ। ਆਪਾਂ ਗੱਲਾਂ ਕਰ ਰਹੇ ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ। ਵਿਦਿਆਰਥੀਓ, ਬ੍ਰਾਹਮਣ ਤੋਂ ਵਿੱਦਿਆ ਅਤੇ ਲਿਪੀ, ਦੇਵਨਾਗਰੀ ਅਤੇ ਸੰਸਕ੍ਰਿਤ ਇਹ ਲੈਣੀ ਸੀ, ਇਹਨਾਂ ਦੇ ਵਿੱਚ ਰਚਿਆ ਗਿਆ ਸਾਹਿਤ ਨਹੀਂ ਲੈਣਾ ਸੀ, ਹੋਰ ਨੇ ਕੁਛ ਸਿੱਖਣਾ ਸੀ। ਇਸੇ ਤਰ੍ਹਾਂ ਮੌਲਵੀ ਤੋਂ, ਮੌਲਵੀ ਤੋਂ ਅਰਬੀ ਅਤੇ ਫਾਰਸੀ ਦੀ ਜ਼ਬਾਨ ਅਤੇ ਲਿਪੀ ਸਿੱਖਣੀ ਸੀ, ਲੇਕਿਨ ਇਹਨਾਂ 'ਚ ਲਿਖਿਆ ਗਿਆ ਸਾਹਿਤ ਉਹ ਨਾਲ ਨਹੀਂ ਚੁੱਕਣਾ ਸੀ। ਉੜੀਆ 'ਚ ਆਪਣੇ ਵਿਦਵਾਨਾਂ ਨੂੰ ਅੰਮ੍ਰਿਤ ਸੰਤਾਨ ਕਹਿੰਦੇ ਨੇ। ਅੰਮ੍ਰਿਤ ਸੰਤਾਨ ਕਿਉਂ ਕਹਿੰਦੇ ਨੇ ਕਿ ਅਸਮਾਨ 'ਚੋਂ ਡਿੱਗਦੀ ਬੂੰਦ ਹੈ ਜਿਹੜੀ, ਉਹਦੇ 'ਚ ਹਲੇ ਪ੍ਰਦੂਸ਼ਣ ਨਹੀਂ ਰਲਿਆ, ਸਵੱਛ ਜਿਵੇਂ ਸੁਰਗ 'ਚ ਸੀ ਉਸੇ ਤਰ੍ਹਾਂ ਆ ਰਹੀ ਹੈ। ਉਹ ਕਹਿੰਦੇ ਨੇ ਵੀ ਜਿਸ ਵਿਅਕਤੀ ਦੇ ਵਿੱਚ ਜਿਹੜਾ ਵਿਅਕਤੀ ਕੁਛ ਨਾ ਲਵੇ ਸਾਡੇ ਤੋਂ ਅਤੇ ਦੇਵੇ ਬਹੁਤ ਕੁਛ, ਉਹ ਮਹਾਂਪੁਰਖ ਹੁੰਦਾ। ਇਹ ਹੈ ਸਾਖੀਕਾਰ ਦਾ ਰਸਤਾ। ਬਹੁਤ ਗੱਲਾਂ ਨੇ, ਕਿੰਨੀਆਂ ਕੁ ਛੱਡੀਏ ਅਤੇ ਕਿੰਨੀਆਂ ਕੁ ਰੱਖੀਏ। ਭਾਈ ਜੈ ਰਾਮ ਜੀ, ਬੇਬੇ ਨਾਨਕੀ ਜੀ ਦੀ ਮੰਗਣੀ ਰਾਏ ਬੁਲਾਰ ਖਾਨ ਸਾਹਿਬ ਦੇ ਰਾਹੀਂ ਹੋਈ ਸੀ ਭਾਈ ਜੈ ਰਾਮ ਜੀ ਨਾਲ। ਭਾਈ ਜੈ ਰਾਮ ਜੀ ਰੈਵਨਿਊ ਅਫਸਰ ਸਨ। ਭਾਈ ਮਰਦਾਨਾ ਜੀ ਨੂੰ ਪਰਿਵਾਰ ਨੇ, ਹੋਰ ਦੇਖੋ, ਪਿਤਾ ਜੀ ਨੇ ਭਾਈ ਜੈ ਰਾਮ ਮਿਲਣ ਆਏ ਬੇਬੇ ਨਾਨਕੀ ਜੀ ਸਮੇਤ, ਰਾਏ ਸਾਹਿਬ ਨੂੰ ਮਿਲਣ ਗਏ। ਰਾਏ ਸਾਹਿਬ ਕਹਿੰਦੇ ਭਾਈ ਜੀ, ਨਾਨਕੀ ਦਾ ਪਿਤਾ ਬਹੁ ਗੁਸੈਲਾ ਹੈ ਔਰ ਨਾਨਕ ਦਰਵੇਸ਼ ਕੌੜੇ ਬੋਲ ਬੋਲਦਾ ਹੈ, ਭਲਾ ਹੋਵੇ ਜੇ ਨਵਾਬ ਪਾਸ ਨੌਕਰੀ ਦਵਾ ਦਿਓ, ਦੌਲਤ ਖਾਨ ਪਾਸ, ਮੈਂ ਵੀ ਖਤ ਲਿਖਾਂਗਾ, ਤੁਸੀਂ ਵੀ ਗੱਲ ਕਰਨੀ। ਠੀਕ ਹੈ ਜੀ, ਫੈਸਲਾ ਹੋ ਗਿਆ। ਗੁਰੂ ਨਾਨਕ ਦੇਵ ਜੀ ਦੀ ਮੋਦੀ ਖਾਨੇ ਦੇ ਵਿੱਚ ਬਤੌਰ ਮੈਨੇਜਰ ਜਿਹੜੀ ਅਪੁਆਇੰਟਮੈਂਟ ਹੋਈ ਸੀ ਵਿਦਿਆਰਥੀ, ਉਹਦੇ ਵਾਸਤੇ ਬਕਾਇਦਾ ਇੰਟਰਵਿਊ ਹੋਈ। ਇੰਟਰਵਿਊ 'ਚ ਇਹ ਪੁੱਛਿਆ ਗਿਆ ਕਿ ਤਾਲੀਮ ਕੀ ਹੈ, ਨੌਕਰੀ ਵਾਸਤੇ ਗਏ ਨੇ, ਤਾਲੀਮ ਕੀ ਹੈ। ਜਨਮ ਸਾਖੀਕਾਰ ਨੂੰ ਕੋਟ ਕਰਦਾ ਹੁਣ ਮੈਂ, ਬਾਬੇ ਕਹਿਆ ਜੀ ਹਿੰਦ ਕੀ ਜਾਣਦਾ ਹਾਂ, ਹਿੰਦ ਕੀ ਦੇਵਨਾਗਰੀ, ਜੀ ਹਿੰਦ ਕੀ ਜਾਣਦਾ ਹਾਂ, ਤੋਰਕੀ ਜਾਣਦਾ ਹਾਂ, ਤੋਰਕੀ ਟਰਕਿਸ਼ ਪਰਸ਼ੀਅਨ
जी हिंद की जानता हाँ, तोर की जानता हाँ, वही खाते का सारा ज्ञान है, वही खाता अकाउंटेंसी, वही खाते का पता है, दो जबाना का पता है। इस करके मैनेजेरियल कपैसिटी की उन्होंने नौकरी दी। स्टेट का स्टोर से ये कोई छोटा मोटा भंडार नहीं सी, फौजियों तनखा भी अनाज के रूप में दी जाती सी। एडी वड्डी जिम्मेवारी दी गई, जिम्मेवारी निभाउण लग गए। दरिया दिल की आपां नूं वाकफी है। भाई लक्ष्मीर सिंह फारसी के शायर सन, बहुत वड्डे। उन्होंने जपजी साहब का तर्जमा फारसी जबान की बंदिश च कीता, कविता च नज़म च। ईरान दे विच बहुत प्रसिद्ध होया। मुनाजा ते बामदादी उहदा नां है, असीं गुरमुखी अखरां च भी कर दिता है, हुण पंजाबी यूनिवर्सिटी चों मिलदा है। भाई लक्ष्मीर सिंह जी कोल बैठे सां तां गल्लां करदिआं करदिआं कहण, उह इस तरह गल्लां करदे हुंदे सी। भाई लक्ष्मीर सिंह जी दा 3 साल पहलां देहांत हो गया। गल्लां करदिआं कहण लगे, सुल्तानपुर दे मोदी खाने च गिणती करदिआं करदिआं गुरु नानक देव जी 13 तो बाद भुल गए सी गिणती। उहनां नूं 13 तो बाद की हुंदा आउंदा नहीं सी। अगला वाक, ओ जिहड़ा लख आकाश लख पताल दा मालक सी उहनूं 13 तो बाद गिणती भुल गई सी। पताल पताल लख आकाश आकाश। ओ कहिंदे गल पता की है प्रोफेसर साहिब, वह बेअंत सी, गिणतियां चो बाहर निकलना सी, गिणतियां चो बाहर निकल गए। अगला वाक उन्हां दा, भाई लक्ष्मीर सिंह दा, कहिंदे अपने उपर महाराज ने किन्नियां मेहरबानियां कीतियां उन्हां दी गिणती करदे रहे हो। फिर कहिंदे किसी वड्डे शाहूकार नूं जे तुसीं पुछो ना भी तुहाडे कोल किन्ने क पैसे ने जी, वह आखेगा मैनूं की पता, मेरे मुनीम नूं पता होना। मैनूं कहिंदे आपां गिणतियां गुणतियां दा आपां नूं भी नहीं पता, पर अपने हाथ च किताब देख के ना लोग समझते हैं ये महाराज के मुनीम ने, इन्हां नूं पता होएगा, इस करके आपां नूं सत श्री अकाल बुला लैंदे ने। वह क्योंकि वड्डे सन इस करके गिणतियां चो पार हो गए। जन्म साखीकार का बोल सुनो जी, जा रहे ने तुरे, भाई मरदाने पुछया जी बाबा जी किन्ने हजार कोस दूर आ गए होवांगे आपां तलवंडियों, जी बाबा जी किन्ने हजार कोस, कोस मैंने मील, मील तो वड्डा, बाबा जी किन्ने हजार कोस दूर आ गए होवांगे आपां तलवंडियों। बाबे कहिया भाई गिणतियां नहीं करनियां। तुरदे गए, दिन बीते, महीने बीते, साल बीते। फिर एक दिन पूछया भाई मरदाने ने, जी तुसानू याद होवेगा बाबा जी किन्ने कु साल हो गए होणगे आपां नूं तलवंडियों चलियां। बाबे कहिया गिणतियां नहीं करनियां। मानयोग साध संगत, समा ते स्थान ये दो ब्रैकट ने जिदे विच असीं घिरे होए हां। एक पासे समा साड़ी सीमा है, दूसरे पासे स्थान, असीं इन्हां दोवां तों बाहर नहीं निकल सकते। पैगंबर समय ते स्थान दे ब्रैकट तोड़ के बाहर निकलदे, उह समय तों पार सन। भाई मरदाना जी नूं मापिआं ने भेजिआ, कहिंदे बहुत देर हो गई नानक आउंदे घर, जाओ तुसीं सुल्तानपुर भाई बुला के लियाओ, नानक नूं बुला के लियाओ। चले गए, जाके दुआ सलाम हुई, मापियां दा सुनेहा पहुंचाया, जी अपना परिवार याद कर दे, अपने घर चलिए। बाबे कहिया अपना घर बहु वड्डा है और बड़ा याद करता है, बड़े देर की मनशा सी जो वड्डे घर विच चलिए, तुसां साथ देना है तो वड्डे घर चला, परदेस जावांगे, संसार विच घूमांगे। भाई मरदाने कहिया ना जी, मैं तुहाडा गरीब खादिम हाँ, खादिम मैंने खिदमतगार सेवक, असां दे बाल बच्चे बहुत छोटे हैं, मैं नहीं जा सकता। चुप करके कुछ दिन रुके, एक दिन कहंदे भाई जी कोई चंगा साज ना खरीदिए। भाई मरदाने कहया जी हाँ दिल तां करदा है, केड़ा साज खरीदिए। बाबे कहया बाकी दे साज दुनियादारां दे साज होए, रबाब गुरमुखी साज होया, रबाब खरीदिए। भाई मरदाने कहया जी जो हुक्म।
विद्यार्थी हो यह मैं जान के लफ्ज़ सुनाया तुहानू रबाब गुरमुखी साज होया जी बी सिंह तो लैके एस एस जोशी तक यह दावा करते आ रहे हैं कि गुरमुखी लिपि गुरु अंगद देव जी ने ईजाद नहीं की। दलील की देंगे ने कि गुरमुखी लिपि तो हाथ ना लिखी जाती है तो गुरमुखी बोली का ना है जी मुख चो निकले गुरमुखी का लिखत का मुख नाल की संबंध। मैं प्रोफेसर एस एस जोशी ने यह आख्या भरी सभा च सैमीनार च भी तुम मैं ये दसो भी गुरमुखी का की अर्थ होया कहिंदे गुरमुखी का अर्थ गुरु के मुख चो निकली हुई। मैं क्या जी ये अर्थ हजूर गलत है तुहाडा सूरजमुखी मैंने सूरज के मुख चो निकलिया होया हुंदा सूरजमुखी उस फुल का ना है जिहदा मुखड़ा सूरज वल रहे गुरमुख वह व्यक्ति है जिहड़ा गुरु वल सेधित रहे जिहदा मुखड़ा गुरु वल रहे गुरमुखी वह लिपि है जिहड़ी सानू अपनी उंगल फड़ा के गुरु के चरणों तक ले जावे। हुण तुहानूं सेंटेंस सुनाया मैं विद्यार्थीओ रबाब गुरमुखी साज होया ये मूँह नाल वजाउण वाला साज है रबाब। सो कुछ टकवंज कुछ बहानेबाजी कुछ इल्लत कुछ शरारत इस तरह की मनशा बुरी होंगी है यह साबित करना है कि शंका पैदा होए कि नहीं जी गुरु अंगद देव जी ने ईजाद नहीं की गुरमुखी लिपि। चलो अगे चलिए बाबे कहया तो फिर ठीक भाई रबाब लाया भाई मरदाने कहया बाबा जी पैसे दो बाबे कहया पैसे तो हन नहीं असां दे पास। भाई मरदाने आख्या जी आपां नूं उधार कोई नहीं दे हुंदा पैसे होणगे तां रबाब मिलेगी। बाबे कहया सवाली बनना ठीक तो नहीं हुंदा पर की करिए भाई गर्ज कारे कराम दी है तुसीं बेबे नानकी जी पास जाओ जाओ उत्थों असानूं पैसे मिलणगे। भाई मरदाना जी बेबे नानकी दे घर गए चरनी हथ लाए असीसा मिलियां फिर पैसे मंगे जिन्ने चांदी दे रुपये हथ च आए मुठ च वह भर के भाई मरदाना जी ने फड़ाउंदिया कहा सरफा नहीं करना सस्ती रबाब नहीं खरीदनी और नानक नूं इह तां कहना जो महीनिया तक आउंदा ही नहीं कदी मिलता जाया करे। भाई मरदाना जी पैसे लैके बाबा जी को चले बस समाप्त। मैं लगता है विद्यार्थी हुण हिलजुल कर रहे हैं समाप्ति कर देने पे थी एक साखी तो लाजमी सुनाऊंगा पांच मिनट लूंगा थोड़े ज्यादा नहीं बस सिर्फ पांच मिनट। भाई मरदाना जी कई दिन फिरते रहे उन्होंने अपने पसंद की रबाब नहीं मिली आ गए वापस जी रबाब जिस तरह की चाहती है उस तरह की नहीं मिलती। बाबे कहया अच्छा फिर इं करो जटा का पिंड है एक आसकपुर है तिसदा नाम आसकपुर पिंड विच फिरंदा नाम का एक सजिंदा रहिंदा है हिंदू है फेरू भी आखते हैं उन्होंने मिलो उन्होंने लभो उन्होंने पासों यकीनन रबाब मिलेगी। चलो चाल चले गए जी भाई फिरंदा जी का घर लभ लिया बेनती की कि रबाब चाहिए है। भाई फिरंदा जी कहिंदे भाई समा लगेगा जे चंगी रबाब चाहिए है ना तो समा लगेगा कुछ महीने लग सकते हैं हले तैयार नहीं है। भाई मरदाने कहया और जो कंध की किली नाल लटकती है वह किस तरह की है। फिरंदे कहया वह तुसां दे कम की नहीं जी की नुक्स है इस विच। भाई फिरंदे कहया नुक्स क्यों होवेगा इस विच डाढ़ी मशक्कत करके बनाई है गुरु नानक पातशाह है एक पैगंबर का नाम सुनिया है यह नाम कभी तिना दे चरणा का ध्यान धरके फिर मुशक्कत नाल तैयार की है रबाब तुसां दे कम दी नहीं। भाई मरदाने कहया जी आग्या होवे वजा के देख लवां। भाई फिरंदे आख्या वजाणी तां दरकिनार छोण भी नहीं देंगा। फिर भाई मरदाना जी ने गल दसी कि गुरु नानक देव जी ने तुहाडा नां तुहाडा सिरनामा मैनूं दिता इस करके मैं तुहाडे कोल आया। भाई फिरंदे कहया फिर बैठे किस लई हाँ असीं इत्थे सानूं झबदे झबदे सानूं तिन्हां दे पास लै जाए झबदे मैंने अख दे झबक जिन्ना उठे। भाई मरदाना जी नूं नहीं दित्ती रबाब अपने नाल लैके चले पहुंचे महाराज के चरणा च रखी बाबा जी ने असीसां दित्तियां फिर पूछया इसकी भेटा की दईए भाई
ਫਰਿੰਦੇ ਨੂੰ ਪੁੱਛਿਆ, ਫਰਿੰਦੇ ਕਹਿਆ ਜੀ ਦੀਦਾਰ ਸੋ ਨਸੀਬ ਹੋਏ ਗਏ ਹਨ। ਭਾਈ ਮਰਦਾਨਾ ਜੀ ਦੇ ਹੱਥਾਂ 'ਚ ਰਬਾਬ ਫੜਾਉਂਦੇ ਅਸੀਸ ਦਿੱਤੀ, ਆਖਿਆ ਭਾਈ ਜੀ ਤੁਸਾਂ ਕੁ ਤਾਰ ਦਾ ਗੁਣ ਬਖਸ਼ਿਆ, ਇਸ ਨੂੰ ਵੇਚਣਾ ਨਹੀਂ, ਦਾਰਾ ਏ ਸਵਾਲੀ ਨੂੰ ਖਾਲੀ ਨਹੀਂ ਮੋੜਨਾ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਖੁਦਾਏ ਦਾ ਨਾਮ ਲੈਣਾ। ਭਾਈ ਮਰਦਾਨਾ ਜੀ ਕਹਿੰਦੇ ਜੀ ਹੋਰ ਸਭ ਕੁਛ ਠੀਕ, ਤੁਸਾਂ ਆਖਿਆ ਹੈ ਆਏ ਸਵਾਲੀ ਨੂੰ ਖਾਲੀ ਨਹੀਂ ਮੋੜਨਾ, ਅਸਾਂ ਗਰੀਬਾਂ ਪਾਸ ਹੈ ਕੀ ਕਿਸੇ ਨੂੰ ਦੇਣ ਲਈ? ਬਾਬੇ ਕਹਿਆ ਜੋ ਤੁਸਾਂ ਪਾਸ ਹੈ ਉਹ ਸੰਸਾਰ ਵਿੱਚ ਕਿਸੇ ਪਾਸ ਨਹੀਂ, ਦੁਨੀਆ ਤੁਹਾਡੇ ਦਰ ਉੱਪਰ ਸਵਾਲੀ ਬਣ ਕੇ ਆਏਗੀ। ਕਰਤਾਰ ਦਾ ਨਾਮ ਲੈਣਾ, ਖੁਦਾਏ ਦੀ ਬੰਦਗੀ ਕਰਨਾ। ਬਾਣੀ ਆਈ ਹੈ ਛੇੜ ਰਬਾਬ। ਭਾਈ ਮਰਦਾਨੇ ਕਹਿਆ ਜੀ ਥਾਟ ਬਣਾ ਲਵਾਂ? ਬਾਬੇ ਕਹਿਆ ਬਣਦੇ ਰਹਿਣਗੇ ਥਾਟ ਆਪਣੇ ਆਪ, ਰਬਾਬ ਜਾ ਬਾਣੀ ਆਈ ਹੈ ਕੀਰਤਨ ਕਰ। ਕੀਰਤਨ ਸ਼ੁਰੂ ਹੋਇਆ। ਸਾਖੀਕਾਰ ਦਾ ਬੋਲ ਹੈ ਜੀ, ਪਸ਼ੂਆਂ ਪੰਛੀਆਂ ਅਤੇ ਮਨੁੱਖਾਂ ਉੱਤੇ ਵਿਸਮਾਦ ਤਾਰੀ ਹੋਇਆ। ਲਾਸਟ ਸਾਰਾ ਜੀਵਨ ਇਸ ਤਰ੍ਹਾਂ ਬੀਤਿਆ, ਬੜਾ ਵਿਚਿੱਤਰ ਜੀਵਨ ਬੀਤਿਆ। ਸੰਕਟ ਆਏ, ਮੁਸੀਬਤਾਂ ਆਈਆਂ, ਖਿੜੇ ਮੱਥੇ ਲੰਘਾਈਆਂ, ਅਖੀਰਲੀ ਉਦਾਸੀ, ਅਫਗਾਨਿਸਤਾਨ ਦੇਸ਼, ਕੁਰਮ ਦਰਿਆ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਥਕਾਨ ਹੋਏ ਗਈ ਹੈ, ਥੋੜ੍ਹਾ ਆਰਾਮ ਕਰ ਲਈਏ। ਬਾਬੇ ਕਹਿਆ ਉਸ ਦਰਖਤ ਹੇਠ ਆਰਾਮ ਕਰਦੇ ਹਾਂ। ਬੈਠ ਗਏ, ਬਾਬਾ ਜੀ ਬੈਠੇ ਰਹੇ, ਭਾਈ ਮਰਦਾਨਾ ਜੀ ਲੇਟ ਗਏ। ਮਹਾਰਾਜ ਨਜ਼ਦੀਕ ਗਏ, ਮੱਥੇ 'ਤੇ ਹੱਥ ਰੱਖਿਆ, ਤੇਜ਼ ਬੁਖਾਰ ਸੀ। ਹੋਰ ਨਜ਼ਦੀਕ ਸਰਕੇ ਸੀਸ ਭਾਈ ਮਰਦਾਨਾ ਜੀ ਦਾ ਆਪਣੀ ਗੋਦ 'ਚ ਲੈ ਲਿਆ ਔਰ ਕਹਿਆ ਭਾਈ ਜੀ ਤੁਸੀਂ ਤਾਂ ਅਸਾਂ ਨਾਲੋਂ ਵਿਛੜਨ ਲੱਗੇ ਹੋ, ਹੁਣ ਤੁਸਾਂ ਦਾ ਸੰਸਕਾਰ ਕਿਸ ਤਰ੍ਹਾਂ ਕਰੀਏ, ਦਫਨ ਕਰੀਏ ਕਿ ਅਗਨ ਭੇਟ? ਭਾਈ ਮਰਦਾਨਾ ਜੀ ਨੇ ਕੋਈ ਉੱਤਰ ਨਹੀਂ ਦਿੱਤਾ। ਫਿਰ ਕਹਿਆ ਭਾਈ ਜੀ ਤੁਸਾਂ ਦੀ ਯਾਦ ਵਿੱਚ ਮਸਜਿਦ ਉਸਾਰੀਏ? ਕੋਈ ਜਵਾਬ ਨਹੀਂ। ਕਿ ਧਰਮਸਾਲ? ਕੋਈ ਜਵਾਬ ਨਹੀਂ। ਬਾਬੇ ਕਹਿਆ ਅਸਾਂ ਦਾ ਸਾਥ ਦਿੱਤਾ ਹੈ ਤਾਂ ਉਮਰ, ਜੋ ਕਹੋਗੇ ਇਸ ਧਰਤੀ ਉੱਪਰ ਜਾਂ ਇਸ ਧਰਤੀ ਤੋਂ, ਮੈਂ ਤੇਰਾ ਕੀਰਤਨੀ ਹਾਂ। ਬਾਬਾ ਤੈਂ ਖੁਦਾਏ ਦੇਖਿਆ, ਤੈਂ ਖੁਦਾਏ ਪਾਇਆ, ਔਰ ਤੇਰਾ ਕਹਿਆ ਖੁਦਾਈ ਮੰਨਦੀ ਹੈ। ਬਾਬਾ ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਔਰ ਮੇਰਾ ਕਹਿਆ ਤੂੰ ਮੰਨਦਾ ਹੈ। ਤੁਧ ਆ ਗਏ ਅਸਾਂ ਦੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਉੱਥੇ। ਬਾਬੇ ਕਹਿਆ ਭਾਈ ਜੀ ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ। ਤੋ ਸਾਧ ਸੰਗਤ, ਇਹ ਹੈ ਗੁਰੂ ਦੇ ਸਿੱਖ ਦੀ ਯਾਤਰਾ। ਤਾ ਉਮਰ ਮਹਾਰਾਜ ਦੇ ਕਦਮਾਂ 'ਚ ਰਹਿ ਕੇ ਨਿਭਾਈ, ਅਤੇ ਮੰਗ ਕੀ ਕੀਤੀ ਅਖੀਰ 'ਚ? ਅਸਾਂ ਕੋ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਇੱਥੇ। ਭਾਈ ਬਾਲਾ ਜੀ ਨੇ ਇਹ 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 ਵਸੀਅਤ ਹੈ ਭਾਈ ਮਰਦਾਨਾ ਜੀ ਦੀ, ਇਹ ਭਾਈ ਮਰਦਾਨਾ ਜੀ ਦੀ ਵਸੀਅਤ ਭਾਈ ਬਾਲਾ ਜੀ ਨੇ ਰਿਕਾਰਡ ਕੀਤੀ ਹੈ ਅਤੇ ਰਜਿਸਟਰ ਕੀਤੀ ਹੈ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਨੇ ਵਰ ਦਿੱਤਾ ਕਿ ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ। ਸਾਰੇ ਵਿਦਿਆਰਥੀਆਂ ਦੇ ਪੇਪਰ ਅੱਛੇ ਹੋਣ, ਸਫਲਤਾ ਮਿਲੇ, ਪੇਪਰਾਂ ਤੋਂ ਬਾਅਦ ਨੌਕਰੀਆਂ ਮਿਲਣ, ਮਾਪਿਆਂ ਦੀ ਅਸੀਸ ਮਿਲੇ, ਗੁਰੂ ਮਹਾਰਾਜ ਦਾ ਪ੍ਰੇਮ ਸਦਾ ਹਮੇਸ਼ ਦਿਲਾਂ ਵਿੱਚ ਰਹੇ। ਇਹਨਾਂ ਬੇਨਤੀਆਂ ਨਾਲ ਮੈਂ ਫਿਰ ਸ਼ੁਕਰਾਨਾ ਕਰਦਾ ਇੱਕ ਵਾਰੀ ਵਿਦਿਆਰਥੀਆਂ ਦਾ, ਉਹਨਾਂ ਨੇ ਯਾਦ ਕੀਤਾ। ਇਸ ਬਹਾਨੇ ਮੈਂ ਗੁਰੂ ਮਹਾਰਾਜ ਦੀਆਂ ਸਾਖੀਆਂ ਦੇ ਉੱਪਰ ਪੰਛੀ ਝਾਤ ਪਾਈ, ਚੰਗੀਆਂ ਗੱਲਾਂ ਕਰਨ ਨੂੰ ਮਿਲੀਆਂ, ਸੁਣਨ ਨੂੰ ਮਿਲੀਆਂ, ਪੜ੍ਹਨ ਨੂੰ ਮਿਲੀਆਂ, ਬੇਅੰਤ ਵਡਿੱਤਣਾ ਹਾਸਲ ਹੋਣ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।